जस टीवी देख रहे हो तुसीं, मैं केपी सिंह तुहाडा स्वागत करता हां। पंजाब दी सियासत दे विच एक नवा उतार चढ़ा देखने को मिले। सुखपाल सिंह खहरा दे रूप में सुखपाल सिंह खहरा ने अपने विधायकी अहुदे तो दिता अस्तीफा वापस ले लिया। स्पीकर साहब नूं अस्तीफा दिता गया सी, तकरीबन 6 महीने बाद ही अस्तीफा वापसी का फैसला किया गया। कानून अधिकार दिंदा, स्पीकर साहब दसदे आ कि किसी भी स्टेज पर कोई भी जो अस्तीफा जो वापस लिया जा सकता है, कानून अधिकार दिता है। तो इस सब के विचाले विरोधियों ने सवाल चुके है कि विरोधी कहे है, सानू भी समझने पैणगे। विरोधी कहते हैं कि कांग्रेस की बी टीम वजो पहला ही खैरा काम करते पे थे। ये श्रोमणी अकाली दल ने सवाल चुके है कि आम आदमी पार्टी के सुर कुछ नरम नजर आ रहे हैं, पर आम आदमी पार्टी के विरोधी धिर के आगू वो कहते हैं खैरा मौका प्रस्त है। बहुत सारे यहोजे सवाल है जो पूछने लाजमी है। PDA तो PEP चो की निकलिया है, तो कुल मिला के सवाल एक ही पूछांगे, खैरा की कि सियासी खेड। अभी बहस क्यों कर रहे हैं खैरा का यू टर्न पर बहस कर रहे हैं। टू द पॉइंट वे पॉइंट टू पॉइंट तुम दस दिए, सुखपाल सिंह खैरा के विधायक अहुदे तो अस्तीफा वापसी तेज से घमसान मच गया। विधानसभा स्पीकर ने अस्तीफा देने दे तकरीबन 6 महीने बाद अस्तीफा वापस ले लिया गया। कानून दिता अस्तीफा वापसी का अधिकार, डिसक्वालीफिकेशन से कार्रवाई जारी रहेगी, स्पीकर राणा KP सिंह कह रहे हैं। कांग्रेस विधायक फतेह जंग सिंह बाजवा ने खैरा त्यवहार किया, कहते सोच हुए खा के बिल्ली हज में चली है। पंजाब आम आदमी पार्टी ने सुखपाल सिंह खैरा की अस्तीफा वापसी से सुर नरम रखे है, क्योंकि इन्होंने जेडे कुछ आगू है बयान दे रहे हैं जो मास्टर बलदेव सिंह की वापसी हो सकती है तो सुखपाल सिंह खैरा वास्ते जी नीति वो वक्री नहीं होनी चाहिए। हालांकि विरोधी धिर के आगू हरपाल सिंह चीमा ने खैरा मौका प्रस्त दसिया, तो थोड़ा जहा दसिया कि सुर साढ़े गर्म भी है। श्रोमणी अकाली दल ने खैरा कांग्रेस की बी टीम दसिया, स्पीकर भी घेरिया भी स्पीकर ने अस्तीफा ना मंजूर करके बहुत व्डा जड़ा वो धोखा तो दिता है, यह भी श्रोमणी अकाली दल कह रहा है। खैरा ने केजरीवाल को मुड़ तानाशाह दसिया, खैरा की सफाई आई है, प्रेस रिलीज आई है, तो नाले भी कहा कि भलाते लोगों लिए फैसला बदलिया मैं, तो बेलोड़ा जोड़ा बोझ है जोड़ा जिमनी चोन का नहीं पाना चाहता। सियासत कहती की है, पहले सुन लीए पेशी होनी है, लेकिन सरदार सुखपाल सिंह खैरा कल शाम मैं मिले से, उन्होंने अपना जोड़ा अस्तीफा दिता से वो वापस ले लिया। सर इस तरीके दे रूल होंगे कि हाँ कानून इस गल की इजाजत दिंदा कि जदों कोई विधानकार अस्तीफा दिंदा है, जदों तक अस्तीफा प्रवान नहीं हुंदा वो किसी भी स्टेज पर अपना अस्तीफा वापस ले सकता। जारी किया गया कि डिस्क्वालीफिकेशन का वक्रा सवाल है, वो चलेगा उन्होंने तो खिलाफ सर भी वापस आ गए और लोग इन्हां नाल नहीं ने, लोग इन्हां तो मूंह मोड़ गए, क्योंकि जिहदे विच परसनल चीज़ां अगे आ जांदियां, स्टेट भी घट सी अपनिया खाशा ज़्यादा सी। सो मैं समझना भी ये पोलिटिकली सुखपाल सिंह खैरा में यह नुकसान जरूर होया होगा, क्योंकि जो बंदा छड़ के वापस आता है तो फिर वो ये भी धोखे चकन वाली गल होती है। मैं तो यही समझ सर खैरा साहब का अस्तीफा ना मंजूर करना या वापस करना स्पीकर साहब का इस गलते पक्की मोहर लाँदा है, क्योंकि खैरा साहब ने पार्टी छड़ के एक होर पार्टी बना के इलैक्शन लड़िया, तो स्पीकर साहब का डिसक्वालीफाई करना बनता सी, तो सिर्फ अस्तीफा वापस करके उन्होंने जिहड़ियां जिन्हें भी सहूलत है ज जिन्ना भी लोगों के टैक्सा द्वारा दिता पैसा वो लै रहे हैं, सहूलत लै रहे हैं, तो इस करके स्पीकर साहब की बड़ी वड्डी फेवर है, उन्होंने एज़ पर लॉ एज़ पर कानून जिहड़ा डिसक्वालीफिकेशन बनती है और तुरंत करनी चाहिए स्पीकर साहब। कानूनी तौर पर अस्तीफा की वापस लिया जा सकता, ये किसी कानूनी एक्सपर्ट तो अपन जी सारी जानकारी लेनी पैनी है, पर निजी मसला उन्होंने सुखपाल खैरा जी का निजी मसला, इस करके उन्होंने अस्तीफा दिता वापस लिया। ये सारी जी प्रक्रिया हैगी उन्होंने तुसी जानकारी लो तो बहुत बेहतर है। जो चेहरा सी जो मुखौटा पहना है नंगा हो गया, पंजाब के लोगों देश के लोगों को पता लग गया कि सिरे का मौका प्रस्त आ। एक पास कहता कि 1000 अहदे कुरबान कर दूँ मैं पंजाब को बचाने लिए, अज एक अहदा भी कुरबान नहीं होया, अज तो भी पछा भज गया, उदों भी अस्तीफा वापस ले लिया। सो इतना पता लगता कि वह व्यक्ति जोड़ा है वो तीजी लहर में आम आदमी पार्टी को तोड़न आया से, पर लेकिन वो नाकामयाब हो गया, जो जिहड़ियां तोड़न दी कोशिशां बूर नहीं पिया तो अज वो जिहड़ा वापस भज गया। सो इतों पता लगता वो मौका प्रस्त आ, मौका प्रस्त सिरे की मिसाल आ पंजाब दे विच।
ਸਵਾਲ ਇੱਕੋ ਪੁੱਛਿਆ ਜਾਵੇਗਾ, ਵੱਡਾ ਸਵਾਲ ਇਸ ਡਿਬੇਟ ਦੇ ਵਿੱਚ ਇਹ ਪੁੱਛਿਆ ਜਾਵੇਗਾ, ਸੁਖਪਾਲ ਸਿੰਘ ਖਹਿਰਾਤੀ ਅਸਤੀਫਾ ਵਾਪਸੀ ਨਾਲ ਕਿਹੜੀ ਸਿਆਸਤ ਬੇਨਕਾਬ ਹੋਈ ਆ? ਇਸ ਸਵਾਲ 'ਤੇ ਬਹਿਸ ਕਰਾਂਗੇ, ਪੈਨਲ ਸਾਡਾ ਮੌਜੂਦ ਹੈਗਾ, ਉਹਨਾਂ ਤੁਹਾਡਾ ਤਾਰਫ ਕਰਾ ਰਿਹਾ, ਪ੍ਰੋਫੈਸਰ ਮਨਜੀਤ ਸਿੰਘ, ਪੋਲੀਟੀਕਲ ਐਨਲਿਸਟ ਨੇ, ਪ੍ਰੋਫੈਸਰ ਮਨਜੀਤ ਸਿੰਘ ਤੁਹਾਡਾ ਬਹੁਤ ਸਵਾਗਤ ਹੈ, ਨੀਲ ਗਰਗ ਆਮ ਆਦਮੀ ਪਾਰਟੀ ਬੁਲਾ ਰਿਹਾ, ਗਰਗ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ, ਰਿੰਪਲ ਮੀਡਾ ਕਾਂਗਰਸ ਦੇ ਬੁਲਾ ਰਿਹਾ, ਬੜੇ ਮਹੀਨਿਆਂ ਬਾਅਦ ਇਹਨਾਂ ਦਾ ਚਿਹਰਾ ਦੇਖਣ ਨੂੰ ਮਿਲਿਆ, ਰਿੰਪਲ ਮੀਡਾ ਤੁਹਾਡਾ ਖਾਸ ਤੌਰ 'ਤੇ ਸਵਾਗਤ ਕਰਦੇ ਹਾਂ, ਕਾਂਗਰਸ ਨੇ ਵਾਪਸੀ ਕੀਤੀ ਟੀ ਵੀ ਡਿਬੇਟ ਦੇ ਵਿੱਚ, ਅਰਸ਼ਜੀਤ ਸਿੰਘ ਕਲੇਅਰ ਸ਼੍ਰੋਮਣੀ ਅਕਾਲੀ ਦਲ ਬੁਲਾ ਰਿਹਾ, ਕਲੇਅਰ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ, ਮਾਲਵੇ ਸਿੰਘ ਮਾਲੀ ਪੋਲੀਟੀਕਲ ਕਮੈਂਟੇਟਰ ਤੌਰ 'ਤੇ ਵਿੱਚ ਇਹਦੇ ਆ, ਅਕਸਰ ਫੇਸਬੁੱਕ ਪੋਸਟਾਂ ਇਹਨਾਂ ਦੀਆਂ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਦਿਖਾਈ ਦਿੰਦੀਆਂ ਸੀ, ਅੱਜ ਸਮਝਣ ਦੀ ਕੋਸ਼ਿਸ਼ ਕਰਾਂਗੇ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਕਿੰਨਾ ਖੜੇ ਦਿਖਾਈ ਦਿੰਦੇ ਆ, ਮਾਲਵੇ ਸਿੰਘ ਮਾਲੀ ਤੁਹਾਡਾ ਬਹੁਤ ਸਵਾਗਤ ਹੈ, ਸਭ ਤੋਂ ਪਹਿਲਾਂ ਸਵਾਲ ਨੀਲ ਗਰਗ ਤੁਹਾਨੂੰ ਕਰਨਾ ਚਾਹੂੰਗਾ, ਨੀਲ ਗਰਗ ਸਾਹਿਬ ਕੀ ਕਹਿਣਾ ਚਾਹੋਗੇ, ਅੱਧੇ ਕੁ ਤੁਸੀਂ ਗਰਮ ਹੋ ਅੱਧੇ ਕੁ ਨਰਮ ਹੋ, ਕਹਾਣੀ ਕੀ ਹੈ? ਨਹੀਂ, ਇਹ 'ਚ ਨਰਮ ਜਾਂ ਗਰਮ ਹੋਣ ਵਾਲੀ ਗੱਲ ਨਹੀਂ ਹੈਗੀ, ਇਨਫੈਕਟ ਜਿਹੜਾ ਇਹ ਅਸਤੀਫਾ ਹੈ ਜਿਹੜੀ ਕਿ ਕੇਜਰੀਵਾਲ ਦਾ ਖਹਿਰੇ ਦਾ, ਇਹ ਅਸਤੀਫਾ ਕੋਈ ਮੀਨਿੰਗ ਨਹੀਂ ਰੱਖਦਾ, ਅਸਤੀਫਾ ਦਿੱਤਾ ਸੀ ਤਾਂ ਕੋਈ ਮੀਨਿੰਗ ਨਹੀਂ ਰੱਖਦਾ, ਅਸਤੀਫਾ ਵਾਪਸ ਲੈ ਲਿਆ ਇਸ ਕਰਕੇ ਮੀਨਿੰਗ ਨਹੀਂ ਰੱਖਦਾ, ਕਿਉਂਕਿ ਲੀਗਲ ਐਕਸਪਰਟ ਦੱਸਦੇ ਨੇ ਇੱਕ ਲਾਈਨ ਦਾ ਜਿਹੜਾ ਹੈਗਾ ਅਸਤੀਫਾ ਹੁੰਦਾ ਕਿ ਮੈਂ ਲੋਕ ਵਿਧਾਨ ਸਭਾ ਤੋਂ ਅਸਤੀਫਾ ਦਿੰਦਾ ਵਾਂ, ਅਤੇ ਵੈਸੇ ਵੀ ਇੰਨੇ ਚਿਰ ਦਾ ਜਾਨੀ ਕਿ ਇਹ ਉਹ ਪੈਂਡਿੰਗ ਪਿਆ ਹੈਗਾ ਸੀ, ਲੇਕਿਨ ਅਸਲੀ ਗੱਲ ਤਾਂ ਇਹ ਹੈਗੀ ਮੌਕਾ ਪ੍ਰਸਤੀ ਦਾ ਇਹ ਨੰਗਾ ਨਾਚ ਹੈਗਾ, ਇਹ ਅੱਵਲ ਦਰਜੇ ਦਾ ਮੌਕਾ ਪ੍ਰਸਤ ਹੈਗਾ ਜਿਹੜਾ ਹੈਗਾ ਖਹਿਰਾ ਸਾਹਿਬ, ਅਤੇ ਜਿੱਥੋਂ ਤੱਕ ਖਹਿਰਾ ਸਾਹਿਬ ਆਪ ਬਚਿਆ ਜਾਂ ਖਹਿਰਾ ਸਾਹਿਬ ਨੂੰ ਆਮ ਆਦਮੀ ਪਾਰਟੀ ਨੇ ਬਚਾ ਲਿਆ ਜਾਂ ਖਹਿਰਾ ਸਾਹਿਬ ਨੂੰ ਕਾਂਗਰਸ ਨੇ ਬਚਾ ਲਿਆ, ਕਿਸ ਨੇ ਤਾਂ ਬਚਾਇਆ? ਦੇਖੋ, ਆਮ ਆਦਮੀ ਪਾਰਟੀ ਨੇ ਤਾਂ ਅੱਜ ਤੋਂ 1.5 ਸਾਲ ਪਹਿਲਾਂ ਹੀ ਲਿਖ ਕੇ ਸਪੀਕਰ ਨੂੰ ਦੇ ਦਿੱਤਾ ਸੀ ਕਿ ਇਸ ਨੇ ਪਾਰਟੀ ਦਾ ਜਾਨੀ ਕਿ ਅਨੁਸ਼ਾਸਨ ਭੰਗ ਕੀਤਾ, ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਆ, ਪਾਰਟੀ ਐਕਟੀਵਿਟੀ ਦੇ ਵਿਰੁੱਧ ਚੱਲ ਰਿਹਾ, ਅਤੇ ਇਸ ਨੂੰ ਜਿਹੜਾ ਹੈਗਾ ਜਿਹੜਾ ਹੈਗਾ ਡਿਸਕੁਆਲੀਫਾਈ ਕੀਤਾ ਜਾਵੇ। ਮੈਨੂੰ ਇਹ ਲੱਗਦਾ ਸਾਰੇ ਚੀਜ਼ ਦੀ ਜਿਹੜੀ ਪੁਆੜੇ ਦੀ ਜੜ ਹੈਗੀ ਹੈ, ਜਿਹੜਾ ਕਸੂਰਵਾਰ ਹੈ, ਉਹ ਇਸ ਪੱਖਪਾਤੀ ਸਪੀਕਰ ਹੈਗਾ, ਜੇ ਉਸਨੇ ਉਸ ਵਕਤ ਸਪੀਕਰ ਨੇ ਜਾਨੀ ਕਿ ਇਸ ਦੇ ਉੱਤੇ ਐਕਸ਼ਨ ਲਿਆ ਹੁੰਦਾ ਤਾਂ ਅੱਜ ਇਸ ਚੀਜ਼ ਦੀ ਨੌਬਤ ਨਹੀਂ ਆਉਂਦੀ ਸੀ, ਔਰ ਅੱਜ ਕਿੱਥੇ ਗਈ ਉਹ ਨੈਤਿਕਤਾ, ਕਿੱਥੇ ਗਈ ਉਹ ਗੈਰਤ? ਮਾਸਟਰ ਬਲਦੇਵ ਸਿੰਘ ਦਾ ਅਸਤੀਫਾ ਵਾਪਸੀ 'ਤੇ ਸਪੀਕਰ ਦਾ ਰੋਲ ਠੀਕ ਰਿਹਾ? ਨਹੀਂ, ਮੈਂ ਜਿੱਥੋਂ ਤੱਕ ਤੁਸੀਂ ਲੀਗਲ ਦੀ ਗੱਲ ਕਰੋ ਤਾਂ ਲੀਗਲ ਦੋਨਾਂ ਦਾ ਹੀ ਜਿਹੜਾ ਅਸਤੀਫਾ ਇੱਕੋ ਚੀਜ਼ 'ਤੇ ਸਟੈਂਡ ਕਰਦਾ ਹੈਗਾ, ਕਿਉਂਕਿ ਦੋਨਾਂ ਤੁਹਾਡਾ ਸਟੈਂਡ ਮਾਸਟਰ ਬਲਦੇਵ ਸਿੰਘ 'ਤੇ ਵੱਖਰਾ, ਸੁਖਪਾਲ ਸਿੰਘ ਖਹਿਰਾ 'ਤੇ ਵੱਖਰਾ? ਮੈਨੂੰ ਬੋਲਣ ਦਿਓਗੇ? ਹਾਂ ਬੋਲੋ। ਹਾਂ, ਇਹ ਦੋਨਾਂ ਦਾ ਜਿਹੜਾ ਹੈਗਾ ਇੱਕ ਲੀਗਲੀ ਇੱਕੋ ਥਾਂ 'ਤੇ ਵੈਲਿਡ ਜਾਨੀ ਕਿ ਸਟੈਂਡ ਕਰਦਾ ਹੈਗਾ, ਦੋਨਾਂ ਨੇ ਨਵੀਂ ਪਾਰਟੀ ਬਣਾਈ, ਇਲੈਕਸ਼ਨ ਲੜੀ, ਇਲੈਕਸ਼ਨ 'ਚ ਹਾਰੇ, ਠੀਕ ਹੈ ਨਾ, ਅਤੇ ਉਸਦੇ ਉੱਤੇ ਡਿਸਕੁਆਲੀਫਿਕੇਸ਼ਨ ਦਾ ਜਿਹੜਾ ਐਂਟੀ ਡਿਫੈਕਸ਼ਨ ਲਾਅ ਹੈਗਾ ਉਹ ਲਾਗੂ ਹੁੰਦਾ ਹੈਗਾ, ਠੀਕ ਹੈ। ਜਿੱਥੋਂ ਤੱਕ ਮਾਸਟਰ ਬਲਦੇਵ ਸਿੰਘ ਦਾ ਸੰਬੰਧ ਹੈਗਾ, ਉਹਨਾਂ ਨੇ ਪਾਰਟੀ ਦੇ ਵਿੱਚ ਵਾਪਸੀ ਕੀਤੀ, ਠੀਕ ਹੈ, ਅਤੇ ਉਹ ਇੱਕ ਚੀਜ਼ ਦੋਨਾਂ ਚੀਜ਼ਾਂ ਦੇ ਵਿੱਚ ਬੜਾ। ਮਾਸਟਰ ਬਲਦੇਵ ਸਿੰਘ ਤੁਹਾਨੂੰ ਸੂਟ ਕਰਦੇ ਆ ਅਤੇ ਰਾਣਾ ਕੇਪੀ ਸਿੰਘ ਉਹਦੇ ਵਿੱਚ ਬਰੀ ਹੁੰਦੇ ਆ? ਨਹੀਂ, ਅਸੀਂ ਮੈਨੂੰ ਥੋੜ੍ਹਾ ਸਮਝਾ ਦਿਓ, ਨਿਰਗਲ ਸਾਹਿਬ, ਮੇਰੇ ਨਾਲ ਥੋੜ੍ਹੀ ਸਮਝ ਘੱਟ ਆਉਂਦੀ ਹੈ ਮੈਨੂੰ। ਅੱਛਾ, ਠੀਕ ਹੈ। ਹਾਂ, ਮਾਸਟਰ ਬਲਦੇਵ ਸਿੰਘ ਅਤੇ ਆਮ ਆਦਮੀ ਪਾਰਟੀ ਦਾ ਰੁੱਖ ਹੋਰ ਹੈ, ਸੁਖਪਾਲ ਸਿੰਘ ਖਹਿਰਾ 'ਤੇ ਰੁੱਖ ਹੋਰ ਹੈ, ਮਾਸਟਰ ਬਲਦੇਵ ਸਿੰਘ ਅਤੇ ਰਾਣਾ ਕੇਪੀ ਸਿੰਘ ਜਿਹੜੇ ਸਪੀਕਰ ਹੈਗੇ ਉਹ ਚੰਗੇ ਹੈਗੇ ਆ, ਸੁਖਪਾਲ ਸਿੰਘ ਖਹਿਰਾ ਦੇ ਮਾਮਲੇ ਵਿੱਚ ਰਾਣਾ ਕੇਪੀ ਸਿੰਘ ਮਾੜੇ ਹੈਗੇ। ਨਹੀਂ, ਸਾਡਾ ਇੱਕੋ ਮੈਨੂੰ ਥੋੜ੍ਹਾ ਜਿਹਾ ਮੈਂ ਇਸੇ ਕਰਕੇ ਕਹਿ ਰਿਹਾ, ਥਿਨ ਲਾਈਨ ਡਿਫਰੈਂਸ ਹੈਗਾ, ਤੁਸੀਂ ਗੱਲ ਪਹਿਲਾਂ ਸੁਣ ਲਵੋ, ਜਿਹੜਾ ਐਂਟੀ ਡਿਫੈਕਸ਼ਨ ਲਾਅ ਹੈਗਾ ਉਹ ਦੋਨਾਂ ਦੇ ਉੱਤੇ ਲਾਗੂ ਹੁੰਦਾ, ਔਰ ਸਪੀਕਰ ਸਾਹਿਬ ਨੂੰ ਬਹੁਤ ਦੇਰ ਪਹਿਲਾਂ ਇਸ ਦਾ ਉੱਤੇ ਫੈਸਲਾ ਕਰ ਲੈਣਾ ਚਾਹੀਦਾ ਸੀ। ਉਹਨਾਂ ਨੇ ਵਾਪਸੀ ਪਾਰਟੀ ਦੇ ਵਿੱਚ ਕੀਤੀ ਹੈ ਮਾਸਟਰ ਬਲਦੇਵ ਨੇ। ਇੱਕ ਚੀਜ਼ ਸਾਨੂੰ ਸਮਝ ਲੈਣੀ ਚਾਹੀਦੀ ਹੈ, ਬਹੁਤ ਛਾਤਰ ਸਿਆਸਤਦਾਨ ਹੈ, ਪੁਰਾਣਾ ਸਿਆਸਤਦਾਨ ਹੈ, ਜਿਸਨੇ ਹਮੇਸ਼ਾ ਆਪਣੇ ਨਿੱਜਤਾ ਨੂੰ ਜਿਹੜਾ ਹੈਗਾ ਪਹਿਲ ਦਿੱਤੀ ਹੈ ਖਹਿਰਾ ਸਾਹਿਬ ਨੇ, ਔਰ ਉਹਨੇ ਵਰਗਲਾ ਕੇ ਸਾਡੇ ਜਿਹੜੇ ਬਾਕੀ ਵੀ ਉਸ ਟਾਈਮ ਦੇ ਖਹਿਰਾ ਸਾਹਿਬ ਇਹ ਕਹਿੰਦੇ ਨੇ ਕਿ ਮੈਂ ਆਮ ਆਦਮੀ ਪਾਰਟੀ 'ਚ ਵਾਪਸ ਉਹਨੂੰ ਤਿਆਰ ਹਾਂ, ਫਿਰ ਤੁਹਾਡਾ ਸਪੀਕਰ ਬਾਰੇ ਰਾਏ ਬਦਲ ਜੂ, ਬਿਲਕੁਲ ਵੀ ਨਹੀਂ, ਦਰਵਾਜ਼ੇ ਬੰਦ ਹੈ, ਦਰਵਾਜ਼ੇ ਬੰਦ ਹੈ, ਵਾਪਸ ਨਹੀਂ ਲੈ ਸਕਦੇ, ਕਿਉਂਕਿ ਵਾਰੇ ਸ਼ਾਹ ਨਾ ਤਾਂ ਜਾਂਦੀ ਹੈ ਜੀ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ, ਅੱਜ ਦੀ ਕੋਈ ਨੈਤਿਕਤਾ ਨਹੀਂ ਹੈਗੀ, ਸਿਰਫ ਨਿਜਲੀ ਕੰਮ ਕਰਦਾ ਹੈਗਾ, ਨਾ ਇਹਨੂੰ ਪੰਜਾਬ ਨਾਲ ਪਿਆਰ ਹੈ, ਨਾ ਪੰਜਾਬੀਅਤ ਦੇ ਨਾਲ ਪਿਆਰ ਹੈ। ਸਪੀਕਰ ਸਾਹਿਬ ਦਾ ਰੋਲ ਤੇ ਸਵਾਲ ਹੈ ਜਾਂ ਪੂਰੀ ਕਾਂਗਰਸ? ਇੱਕ ਮਿੰਟ, ਜਾਂ ਸਵਾਲ ਤਾਂ ਪੂਰਾ ਸੁਣ ਲਓ, ਜਾਂ ਪੂਰੀ ਕਾਂਗਰਸ ਤੇ ਤੁਹਾਨੂੰ ਸਵਾਲ ਹੈ? ਸਾਨੂੰ ਸਪੀਕਰ ਸਾਹਿਬ ਤੇ ਪਹਿਲਾ ਸਵਾਲ। ਅੱਛਾ, ਸਪੀਕਰ ਨਿਮਲ ਬੇਟਾ ਸਾਹਿਬ, ਸਪੀਕਰ ਸਾਹਿਬ ਤੇ ਸਵਾਲ ਚੁੱਕਦੇ ਪਏ, ਸਪੀਕਰ ਸਾਹਿਬ ਦਾ ਜਵਾਬ ਦੇਣਾ ਚਾਹੋਗੇ ਕਾਂਗਰਸ? ਦੇਖੋ, ਜਿਹੜਾ ਸਪੀਕਰ ਸਾਹਿਬ ਨੇ ਜੋ ਵੀ ਕੀਤਾ ਹੈ ਉਹ ਜਿਹੜਾ ਵੀ ਰੂਲਾਂ ਦੇ ਤਹਿਤ ਇੱਕ ਜਿਹੜਾ ਰੈਜ਼ਿਗਨੇਸ਼ਨ ਹੈ ਹਜੇ ਤੱਕ ਉਹ ਵਿਚਾਰ ਅਧੀਨ ਚੱਲ ਰਿਹਾ, ਔਰ ਉਸ ਦੇ ਵਿੱਚ ਜਿਹੜੀਆਂ ਵੀ ਪ੍ਰੋਵੀਜ਼ਨਸ ਨੇ ਉਹਨਾਂ ਪ੍ਰੋਵੀਜ਼ਨ ਦੇ ਤਹਿਤ ਹੀ ਕੀਤਾ। ਦੂਸਰੀ ਗੱਲ ਇਹ ਹੈ ਕਿ ਦੇਖੋ, ਜਿਹੜਾ ਅੱਜ ਸੁਖਪਾਲ ਸਿੰਘ ਖਹਿਰਾ ਦਾ ਇਹ ਫੈਸਲਾ ਹੈ, ਔਰ ਇਸ ਫੈਸਲੇ ਦੇ ਵਿੱਚ ਜਿੱਥੇ ਪੰਜਾਬ ਦੇ ਵਿੱਚ ਹੁਣੇ 4 ਜਿਹੜੀਆਂ ਜ਼ਿਮਨੀ ਚੋਣਾਂ ਹੋ ਕੇ ਹਟੀਆਂ, ਔਰ ਉਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਇੱਕ ਮਕੇਰੀਆਂ ਜਿੱਥੇ ਅਚਨਚੇਤ ਸਾਡੇ ਵਿਧਾਇਕ ਦੀ ਮੌਤ ਹੋਈ, ਉਸ ਤੋਂ ਇਲਾਵਾ ਤਿੰਨੋਂ ਜਿਹੜੀਆਂ ਜ਼ਿਮਨੀ ਚੋਣਾਂ ਅਕਾਲੀ ਬੀਜੇਪੀ ਔਰ ਆਮ ਆਦਮੀ ਪਾਰਟੀ ਨੇ ਇਹ ਸੂਬੇ ਦੇ ਉੱਤੇ ਥੋਪੀਆਂ, ਔਰ ਉਸ ਦੇ ਲਈ ਉਹ ਜ਼ਿੰਮੇਦਾਰ ਨੇ, ਜਿੱਥੇ ਅੱਜ ਇਹ ਸੁਖਪਾਲ ਸਿੰਘ ਖਹਿਰਾ ਨੇ ਜੇਕਰ ਵਾਕਿਆ ਹੀ ਇਹ ਫੈਸਲਾ ਪੰਜਾਬ ਦੇ ਔਰ ਆਪਣੇ ਭੁਲੱਥ ਦੇ ਲੋਕਾਂ ਦੇ ਹਿੱਤ 'ਚ ਲਿਆ।
ਜਿਹੜਾ ਵੀ ਅੱਜ ਉਹਨਾਂ ਦਾ ਫੈਸਲਾ ਹੈ ਇਹ ਸਾਨੂੰ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਉੱਤੇ ਔਰ ਪੰਜਾਬ ਦੇ ਲੋਕਾਂ ਦੇ ਉੱਤੇ ਪਏ ਬੋਝ ਦਾ ਜਿਹੜਾ ਉਹ ਇੱਕ ਇਹ ਜ਼ਰੂਰ ਇਸ ਦਾ ਫੈਸਲਾ ਜਿਹੜਾ ਉਹਨਾਂ ਦੇ ਹੱਥ 'ਚ ਖਹਿਰਾ ਸਾਹਿਬ ਮਾਂ ਪਾਰਟੀ 'ਚ ਵਾਪਸ ਆਉਣ 'ਚ ਹੁਣ ਕਾਂਗਰਸ 'ਚ ਆ ਸਕਦੇ ਆ ਨਹੀਂ ਇਹ ਇੱਕ ਵੱਖਰਾ ਇਸ਼ੂ ਹੈ ਨਹੀਂ ਸਵਾਲ ਜਵਾਬ ਦੇਣਾ ਚਾਹੁੰਦੇ ਨੇ ਜਵਾਬ ਹੈ ਨਹੀਂ ਜਾਂ ਦੇਣਾ ਨਹੀਂ ਚਾਹੁੰਦੇ ਨਹੀਂ ਇਹ ਇੱਕ ਵੱਖਰਾ ਇਸ਼ੂ ਹੈ ਵੱਖਰਾ ਇਸ਼ੂ ਹੈ ਕਲੀਅਰ ਸਾਹਿਬ ਤੁਸੀਂ ਕਿਉਂ ਬੀ ਟੀਮ ਦੱਸੀ ਜਾਂਦੇ ਹੋ ਖੇਪੀ ਜੀ ਬੀ ਟੀਮ ਹੁਣ ਅਸੀਂ ਦੱਸਦੇ ਹਾਂ ਹੁਣ ਤਾਂ ਸਾਰੀ ਚੀਜ਼ ਹੀ ਲੋਕਾਂ ਦੇ ਸਾਹਮਣੇ ਬਿੱਲੀ ਥੈਲਿਓਂ ਬਾਹਰ ਆ ਗਈ ਜਦੋਂ ਤਾਂ ਕਾਂਗਰਸ ਪਾਰਟੀ ਨੂੰ ਲੋੜ ਪੈਂਦੀ ਹੈ ਉਦੋਂ ਆਮ ਆਦਮੀ ਪਾਰਟੀ ਦੇ 4-5 MLA ਜਾ ਕੇ ਉਹਨਾਂ ਦੇ ਨਾਲ ਖੜ ਜਾਂਦੇ ਜਿਹਨਾਂ 'ਚ ਸੰਦੋਆ ਸਾਹਿਬ ਇੱਕ ਸ਼ਾਮਿਲ ਨੇ ਬਲਦੇਵ ਸਿੰਘ ਜੀ ਪਾਰਟੀ ਛੱਡ ਕੇ ਚਲੇ ਜਾਂਦੇ ਨੇ ਪਰ ਕਿਤੇ ਨਾ ਕਿਤੇ ਇਸ ਗੱਲ ਦਾ ਪੂਰਾ ਧਿਆਨ ਰੱਖਿਆ ਜਾਂਦਾ ਕਾਂਗਰਸ ਵੱਲੋਂ ਕਿ ਕਿਤੇ ਆਮ ਆਦਮੀ ਪਾਰਟੀ ਦੀ ਲੀਡਰ ਆਫ ਓਪੋਜੀਸ਼ਨ ਦੀ ਕੁਰਸੀ ਨਾ ਚਲੀ ਜਾਵੇ ਖਹਿਰਾ ਸਾਹਿਬ ਦਾ ਅਸਤੀਫਾ ਇੰਨੀ ਦੇਰ ਪੈਂਡਿੰਗ ਚੱਲਦਾ ਔਰ ਮੈਂ ਇਹ ਗੱਲ ਅੱਜ ਲੋਕ ਦੇਖ ਰਹੇ ਨੇ ਬੈਠੇ ਮੈਨੂੰ ਵੀ ਜ਼ਿਆਦਾ ਬੋਲਣ ਦੀ ਲੋੜ ਨਹੀਂ ਕਿ ਖਹਿਰਾ ਸਾਹਿਬ ਜਿਹੜੇ ਕਿ ਗੱਲਾਂ ਕਰਦੇ ਨੈਤਿਕਤਾ ਦੀਆਂ ਜਿਨ੍ਹਾਂ ਨੇ ਗੱਲਾਂ ਕੀਤੀਆਂ ਕਿ ਪੰਜਾਬ 'ਚ ਉਹਨਾਂ ਤੋਂ ਇਮਾਨਦਾਰ ਸਿਆਸਤਦਾਨ ਕੋਈ ਨਹੀਂ ਜਿਨ੍ਹਾਂ ਨੇ ਗੱਲਾਂ ਕੀਤੀਆਂ ਕਿ ਉਹਨਾਂ ਤੋਂ ਅਪਰਾਈਟ ਪੋਲੀਟੀਸ਼ੀਅਨ ਕੋਈ ਨਹੀਂ ਔਰ ਅੱਜ ਲੋਕ ਦੇਖ ਰਹੇ ਨੇ ਔਰ ਲੋਕ ਹੱਸ ਰਹੇ ਨੇ ਆਪਣੇ ਘਰਾਂ 'ਚ ਬੈਠੇ ਕਿ ਕਿੱਦਾਂ ਇੱਕ MLA ਦੀ ਕੁਰਸੀ ਨਹੀਂ ਛੱਡੀ ਗਈ ਜਿਹੜਾ ਬੰਦੇ ਨੇ ਜਾ ਕੇ ਉੱਥੇ ਧਰਮ ਮੋਰਚੇ ਬਰਗਾੜੀ ਜਾ ਕੇ ਉੱਥੇ ਗੱਲਾਂ ਕੀਤੀਆਂ ਵੱਡੀਆਂ ਤੇ ਜਦੋਂ ਆਪਣੇ ਤੇ ਪਈ ਤੇ ਇੱਕ MLA ਦੀ ਕੁਰਸੀ ਨਹੀਂ ਛੱਡੀ ਗਈ ਤੇ ਉਹਦੇ ਮੋਹ ਨੇ ਅੱਜ KP ਜੀ ਮੈਂ ਤੁਹਾਡੀ ਡਿਬੇਟ ਤੇ ਕਹਿਣਾ ਖਹਿਰਾ ਸਾਹਿਬ ਪਹਿਲਾਂ ਹੀ ਪੋਲੀਟੀਕਲੀ ਬਹੁਤ ਹਾਸ਼ੀਏ ਤੇ ਜਾ ਚੁੱਕੇ ਸੀ ਅੱਜ ਉਹਨਾਂ ਨੇ ਉਸ ਚੀਜ਼ 'ਚ ਆਖਰੀ ਕਿੱਲ ਖੁਦ ਹੀ ਠੋਕਤੀ ਲੋਕਾਂ ਨੂੰ ਸਮਝ ਆ ਗਿਆ ਕਿ ਇਹਨਾਂ ਤੋਂ ਵੱਡਾ ਮੌਕਾ ਪ੍ਰਸਤ ਪੋਲੀਟੀਸ਼ੀਅਨ ਕੋਈ ਨਹੀਂ ਹੈਗਾ ਔਰ ਇਹ ਬੜੀ ਹਾਸੋਹੀਣੀ ਸਿਚੁਏਸ਼ਨ ਹੈ ਕਿ ਆਮ ਆਦਮੀ ਪਾਰਟੀ ਦੇ ਜਿਵੇਂ ਮਾਸਟਰ ਬਲਦੇਵ ਸਿੰਘ ਜੀ ਨੂੰ ਵਿੱਚ ਲੈ ਲਿਆ ਔਰ ਇਹ ਕਿਸ ਤਰ੍ਹਾਂ ਦੀ ਨੌਨ ਸੀਰੀਅਸ ਪੋਲਿਟਿਕਸ ਆਮ ਆਦਮੀ ਪਾਰਟੀ ਵੀ ਕਰਦੀ ਰਹੀ ਇਹ ਸਾਰਾ ਸਭ ਕੁਝ ਲੋਕਾਂ ਦੇ ਸਾਹਮਣੇ ਆ ਗਿਆ ਜਿਹਦੇ ਹੁਣ ਲੋਕ ਚੰਗੀ ਤਰ੍ਹਾਂ ਜਾਣੂ ਹੋ ਚੁੱਕੇ ਨੇ ਮੈਂ ਬ੍ਰੇਕ ਲੈਣਾ ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ ਇਹ ਆਮ ਆਦਮੀ ਪਾਰਟੀ ਦੇ ਆਗੂ ਨੇ ਇਸ ਨੂੰ ਸਿਆਸੀ ਸਰਕਸ ਵੀ ਦੱਸਿਆ ਹੈਗਾ ਤੇ ਮੇਰਾ ਸਵਾਲ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਇਹ ਹੋਊਗਾ ਕਿ ਪੰਜਾਬ 'ਚ ਸਿਆਸੀ ਸਰਕਸ ਚੱਲਦੀ ਪਈ ਹੈ ਤੇ ਉਹਦਾ ਰਿਮੋਟ ਕਿਸ ਦੇ ਹੱਥ ਹੈਗਾ ਬ੍ਰੇਕ ਤੋਂ ਬਾਅਦ ਵਾਪਸ ਆ ਰਿਹਾ ਸਵਾਲ ਇੱਕ ਪੁੱਛ ਰਿਹਾ ਸੁਖਪਾਲ ਸਿੰਘ ਖਹਿਰਾ ਦੀ ਅਸਤੀਫਾ ਵਾਪਸੀ ਨਾਲ ਕਿਹੜੀ ਸਿਆਸਤ ਬੇਨਕਾਬ ਹੋਈ ਹੈ ਪ੍ਰੋਫੈਸਰ ਮਨਜੀਤ ਸਿੰਘ ਇਸ ਸਵਾਲ ਦਾ ਜਵਾਬ ਦੇ ਦਿਓ ਦੇਖੋ ਦੋ ਹੀ ਕਿਸਮ ਦੀ ਰਾਜਨੀਤੀ ਹੈ ਇੱਕ ਰਾਜਨੀਤੀ ਹੁੰਦੀ ਆ ਆਪਣੇ ਨਿੱਜੀ ਸਵਾਰਥ ਲਈ ਪਾਰਟੀਆਂ ਜੁਆਇਨ ਕਰਕੇ ਤੁਸੀਂ ਸੱਤਾ ਦੇ ਵਿੱਚ ਕਿਵੇਂ ਆਉਣਾ ਅਤੇ ਆਪਣੇ ਕੁਣਬੇ ਨੂੰ ਅਤੇ ਆਪਣੇ ਆਪ ਨੂੰ ਅੱਗੇ ਕਿਵੇਂ ਵਧਾਉਣਾ ਇਹ ਜਨਰਲੀ ਸਾਰੀ ਪੋਲੀਟਿਕਸ ਚੱਲਦੀ ਇੱਕ ਸਿਆਸਤ ਹੁੰਦੀ ਹੈ ਕਿ ਜਿਹੜੀ ਅਲਟਰਨੇਟਿਵ ਜਿਹਨੂੰ ਸਿਆਸਤ ਜਿਹੜੀ ਵਿਕਲਪ ਦੀ ਸਿਆਸਤ ਕਹਿੰਦੇ ਹਾਂ ਕਿ ਜਿਹਨੂੰ ਮਿਆਰੀ ਕਦਰਾਂ ਕੀਮਤਾਂ ਜਿਹੜੀਆਂ ਲੋਕਾਂ ਦੀਆਂ ਕਦਰਾਂ ਕੀਮਤਾਂ ਹੁੰਦੀਆਂ ਜਮਹੂਰੀਅਤ ਦੀਆਂ ਕਦਰਾਂ ਕੀਮਤਾਂ ਇਨਸਾਫ ਦੀਆਂ ਕਦਰਾਂ ਕੀਮਤਾਂ ਉਹਨਾਂ ਨੂੰ ਲੈ ਕੇ ਸਿਆਸਤ ਲਗਾਤਾਰ ਚੱਲਦੀ ਆ ਉਹ ਜ਼ਰੂਰੀ ਨਹੀਂ ਕਦੀ ਸੱਤਾ 'ਚ ਆਉਣ ਬਹੁਤੀ ਵਾਰੀ ਆਉਂਦੇ ਹੀ ਨਹੀਂ ਕਿਉਂਕਿ ਉਹ ਸੱਤਾ ਵਾਲਾ ਕੰਮ ਹੁੰਦਾ ਨਹੀਂ ਉਹ ਨਿੱਜੀ ਨਹੀਂ ਹੁੰਦਾ ਉਹ ਲੋਕ ਆਵਾਜ਼ ਨੂੰ ਅੱਗੇ ਕਿਵੇਂ ਤੋਰਨਾ ਹੁਣ ਖਹਿਰਾ ਸਾਹਿਬ ਨੇ ਚੰਗੀ ਭਲੇ ਕਾਂਗਰਸ ਦੇ ਵਿੱਚ ਇੱਕ ਉਹਨਾਂ ਦੀ ਪੋਜੀਸ਼ਨ ਸੀ ਉਹ ਛੱਡ ਕੇ ਸੱਤਾ ਵਾਲੀ ਰਾਜਨੀਤੀ ਛੱਡ ਕੇ ਇੱਕ ਵਿਕਲਪ ਦੀ ਰਾਜਨੀਤੀ ਜਿਹਨੇ ਇੱਕ ਨਵੀਂ ਉਮੀਦ ਵਿਕਲਪ ਦੀ ਰਾਜਨੀਤੀ ਪੰਜਾਬ ਦੇ ਵਿੱਚ ਉਹਦੇ ਆਗਮਨ ਦਾ ਇੱਕ ਚਿਹਰਾ ਮੋਹਰਾ ਉਹ ਬਣੇ ਔਰ ਚੰਗਾ ਲੀਡਰ ਆਫ ਆਪੋਜੀਸ਼ਨ ਕੋਈ ਛੋਟੀ ਗੱਲ ਨਹੀਂ ਸੀ ਚਲੋ ਚੀਫ ਮਿਨਿਸਟਰ ਦੇ ਵੀ ਸੁਪਨੇ ਹੋਣਗੇ ਉਹ ਨਹੀਂ ਪਾਰਟੀ ਉਨੀਆਂ ਸੀਟਾਂ ਲੈ ਸਕੀ ਹੁਣ ਮੈਨੂੰ ਲੱਗਦਾ ਕਿ ਇਹ ਤਾਂ ਦੋਹੀਂ ਪਾਸਿਓਂ ਹੀ ਗਏ ਨਾ ਇੱਧਰ ਦੇ ਨਾ ਇੱਧਰ ਦੇ ਤੁਸੀਂ ਮਤਲਬ ਨਾ ਤਾਂ ਉਹ ਜਿਹੜੀ ਰਾਜਨੀਤੀ ਜਿਹੜੀ ਲੋਕ ਪ੍ਰਿਯ ਰਾਜਨੀਤੀ ਲੋਕਾਂ ਦੇ ਲੋਕ ਹੇਤੂ ਰਾਜਨੀਤੀ ਹੁੰਦੀ ਹੈ ਮੋਰਲ ਰਾਜਨੀਤੀ ਤੁਸੀਂ ਕਹਿ ਲਓ ਉਹ ਪੋਲੀਟਿਕਸ ਤੋਂ ਵੀ ਤੁਸੀਂ ਹੱਥ ਤੁਸੀਂ ਹੁਣ ਜਦੋਂ ਇਹ ਛੱਡੇ ਹੀ ਦਿੱਤਾ ਅਤੇ ਉਹ ਜਿਹੜੀ ਸਾਰਾ ਕੁਝ ਜਿਹੜੀ ਮੋਰਲ ਅਪਰਾਈਟਨੈਸ ਜਿਹੜੀ ਦਿਖਾਉਣੀ ਸੀ ਉਸ ਨੂੰ ਛੱਡ ਦਿੱਤਾ 6 ਮਹੀਨੇ ਸਭ ਤੋਂ ਵੱਡੀ ਗੱਲ ਦੇਖੋ ਹੁਣ ਇਹ ਹੋਣਾ ਕੀ ਹੈ ਧਰਮਵੀਰ ਗਾਂਧੀ ਜੀ ਬੈਠੇ ਰਹੇ 5 ਸਾਲ ਲਈ ਉਹ ਪਾਣੀ ਪੀ ਕੇ ਕੋਸਦੇ ਰਹੇ ਕੇਜਰੀਵਾਲ ਨੂੰ ਆ ਜਿਹੜਾ ਉਹਨਾਂ ਦਾ ਪ੍ਰੈਸ ਸਟੇਟਮੈਂਟ ਖਹਿਰਾ ਸਾਹਿਬ ਦੇ ਆ ਮੇਰੇ ਸਾਹਮਣੇ ਪਿਆ 2 ਪੇਜ ਦਾ ਇਹੋ ਗੱਲ ਉਹ ਬਿਲਕੁਲ ਹੈ ਕੇਜਰੀਵਾਲ ਡਿਕਟੇਟਰ ਆ ਧਰਮਵੀਰ ਗਾਂਧੀ ਨੇ ਇੱਕ ਵਾਰੀ ਪ੍ਰੈਸ ਕਾਨਫਰੰਸ 'ਚ ਇਹ ਕਹਿਤਾ ਕਿ ਜੇ ਮੇਰਾ ਵਸ ਚੱਲੇ ਤਾਂ ਮੈਂ ਚੁੱਕ ਕੇ ਉਹਨੂੰ ਪਾਰਟੀ 'ਚੋਂ ਬਾਹਰ ਮਾਰਾਂ ਇੱਥੋਂ ਤੱਕ ਕਹਿਤਾ ਕੇਜਰੀਵਾਲ ਨੂੰ ਪਰ 25 ਸਾਲ MP-ship ਦੇ ਆਨੰਦ ਮਾਣੇ ਸਰਕਾਰੀ ਜਿਹੜੇ ਤੰਤਰ ਮੰਤਰ ਸਾਰੇ ਦੇ ਉਹਦੇ ਆਨੰਦ ਮਾਣੇ ਹੁਣ ਉਹ ਹੀ ਜਿਹੜਾ ਖਹਿਰਾ ਕਰੂਗਾ ਕਿ ਇਹ ਕਹਿ ਰਿਹਾ ਜੀ ਉਹਨਾਂ ਦੀ ਅਸੀਂ ਵਾਪਸੀ ਨਹੀਂ ਵਾਪਸੀ ਤਾਂ ਆ ਗਈ ਜਦੋਂ MLA ਹੈਗਾ ਉਦੋਂ ਆਮ ਆਦਮੀ ਪਾਰਟੀ ਦਾ MLA ਆ ਉਹ ਕਿਤੇ ਕਾਂਗਰਸ ਦਾ MLA ਥੋੜ੍ਹੀ ਹੈ ਵਾਪਸੀ ਤਾਂ ਹੋ ਗਈ ਤੁਹਾਡੇ ਵਿੱਚ ਨਹੀਂ ਆਊ ਤੁਹਾਨੂੰ ਗਾਲਾਂ ਕੱਢਿਆ ਡਿਸਕੁਆਲੀਫਿਕੇਸ਼ਨ ਨਹੀਂ ਹੋ ਸਕਦੀ ਡਿਸਕੁਆਲੀਫਿਕੇਸ਼ਨ ਨਹੀਂ ਉਹ ਤਾਂ ਜਦੋਂ ਉਹਨੂੰ ਵਾਪਸ ਲੈ ਲਿਆ ਇਹ ਜੇ ਕਰਵਾਉਣਾ ਚਾਹੁਣ ਹੁਣ ਗੱਲ ਕੀ ਹੈ ਇਹ ਸਾਰੇ ਹੀ ਮੌਕਾ ਪ੍ਰਸਤ ਆ ਆਮ ਆਦਮੀ ਪਾਰਟੀ ਵੀ ਮੌਕਾ ਪ੍ਰਸਤ ਕਿਵੇਂ ਮੌਕਾ ਆਮ ਆਦਮੀ ਪਾਰਟੀ ਕਿਵੇਂ ਮੌਕਾ ਕਿਉਂ ਨਹੀਂ ਧਰਨਾ ਦਿੰਦੀ ਜਾ ਕੇ 6 ਮਹੀਨੇ ਚੁੱਪ ਕਰਕੇ ਕਿਉਂ ਬੈਠੇ ਰਹੇ ਲੀਡਰ ਆਫ ਆਪੋਜੀਸ਼ਨ ਆ ਚੀਮਾ ਜੀ ਜਿਹੜੇ ਹੁਣ ਬਿਆਨ ਦੇ ਰਹੇ ਆ ਇਹ ਵੀ ਆਪਣੀ ਅਹੁਦਾ ਨਹੀਂ ਖੋਣਾ ਚਾਹੁੰਦੇ ਸਾਰਿਆਂ ਨੂੰ ਮੌਜਾਂ ਲੱਗੀਆਂ ਗਈਆਂ ਖਹਿਰੇ ਨੇ ਆਪਣੀ ਮੌਜ ਲਾ ਲਈ ਆਮ ਆਦਮੀ ਪਾਰਟੀ ਦੀ ਆਪਣੀ ਮੌਜ ਇਸ ਗੱਲ ਦੇ ਵਿੱਚ ਹੈਗੀ ਹੈ ਕਿ ਉਹਨਾਂ ਦੇ ਬੰਦੇ ਨਾ ਘੱਟ ਜਾਣ ਇੱਕ ਬੰਦਾ ਦੇ ਵਿੱਚ ਰਹੂਗਾ ਹੀ ਨਾ ਉਹਦਾ ਨੰਬਰ ਤੇ MLA ਦਾ ਉੱਧਰ ਹੀ ਕਾਊਂਟ ਹੋਊਗਾ ਇਹ ਸਾਰੇ ਮੌਕਾ ਪ੍ਰਸਤੀ ਦੀ ਰਾਜਨੀਤੀ ਸਾਰੇ ਮੌਕਾ ਮਾਲਵਿੰਦਰ ਸਿੰਘ ਜੀ ਬੁਲਾਇਆ ਤਾਂ ਸੰਦੋਆ ਸਾਹਿਬ ਨੂੰ ਵੀ ਗਿਆ ਸੀਗਾ ਮਾਨਸ਼ਾਹੀਆ ਸਾਹਿਬ ਨੂੰ ਸੱਦਿਆ ਗਿਆ ਸੀ
ਗੱਲ ਨੂੰ ਸਮਝਣ ਖਾਤਰ ਨਾ ਜੀ ਥੋੜ੍ਹਾ ਜਿਹਾ ਵਿਸਥਾਰ ਦੀ ਲੋੜ ਆ, ਟਾਈਮ ਚਾਹੇ ਆਪਣੇ ਕੋਲ ਘੱਟ ਆ। ਸਮੱਸਿਆ ਅਸਲ ਹੈ ਕਿੱਥੇ? ਆਮ ਆਦਮੀ ਪਾਰਟੀ ਨੇ ਇੱਕ ਸੁਪਨਾ ਸਿਰਜਿਆ ਸੀ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਉਹ ਸੁਪਨੇ ਨੂੰ ਅਪਣਾ ਲਿਆ। ਬਾਅਦ ਦੇ ਵਿੱਚ ਕੀ ਹੋਇਆ, ਜਿਨ੍ਹਾਂ ਨੇ ਸੁਪਨਾ ਸਿਰਜਿਆ ਸੀ ਸੁਪਨੇ ਨੂੰ ਕਤਲ ਕਰਨ 'ਚ ਉਹਨਾਂ ਨੇ ਕੋਈ ਕਸਰ ਬਾਕੀ ਨਹੀਂ ਛੱਡੀ। ਜਿਹੜੇ ਉਹਦੇ ਵਿਰੋਧ ਦੇ ਵਿੱਚ ਸੀ ਉਹਦੇ ਖਿਲਾਫ਼ ਲੜਦੇ ਰਹੇ, ਲੜਨ ਵੇਲੇ ਸਹੀ ਸਿਆਸੀ ਪੈਂਤੜੇ ਨਹੀਂ ਲੈ ਸਕੇ, ਵਿਅਕਤੀਗਤ ਪੈਂਤੜੇ ਲਏ ਆ ਜਿਹਦਾ ਸਿੱਟਾ ਇਹ ਨਿਕਲਿਆ। ਅਗਲੀ ਗੱਲ, ਇਹ ਵੀ ਦਿਖਾਉਂਦਾ ਵੀ ਪਾਰਟੀ ਅੰਦਰ ਜਮਹੂਰੀਅਤ ਨਾਂ ਦੀ ਕੋਈ ਚੀਜ਼ ਨਹੀਂ, ਤਾਨਾਸ਼ਾਹੀ ਪਾਰਟੀਆਂ ਨੇ, ਚਾਹੇ ਉਹ ਆਮ ਆਦਮੀ ਪਾਰਟੀ ਆ, ਚਾਹੇ ਅਕਾਲੀ ਦਲ ਆ, ਚਾਹੇ ਕਾਂਗਰਸ ਆ। ਐਂਟੀ ਡਿਫੈਕਸ਼ਨ ਲਾਅ ਜਿਹੜਾ ਉਹਨੇ ਪਾਰਟੀ ਅੰਦਰੂਨੀ ਜਮਹੂਰੀਅਤ ਬਿਲਕੁਲ ਖਤਮ ਕਰਤੀ, ਬੰਧੂਆ ਮਜ਼ਦੂਰ ਬਣਾਤਾ ਸਾਰਿਆਂ ਨੂੰ, ਵੀ ਤੁਸੀਂ ਬੋਲ ਨਹੀਂ ਸਕਦੇ, ਤੁਸੀਂ ਕੁਛ ਨਹੀਂ ਕਰ ਸਕਦੇ। ਇਹਨਾਂ ਸਾਰੀਆਂ ਪਾਰਟੀਆਂ ਨੇ ਮੁੜ ਕੇ ਉਸੇ ਕਾਨੂੰਨ ਦਾ ਧੱਜੀਆਂ ਉੜਾਈਆਂ, ਨਵੇਂ ਰਾਹ ਕੱਢ ਲਏ, ਮੋਗੇ ਤੋਂ ਅਸਤੀਫਾ ਦਵਾ ਲਓ, ਤਲਵੰਡੀ ਸਾਬੋ ਤੋਂ ਅਸਤੀਫਾ ਦਵਾ ਲਓ, ਅਕਾਲੀਆਂ ਨੇ ਉਸੇ ਨੂੰ ਟਿਕਟ ਦੇ ਕੇ ਆਪਦੇ MLA ਬਣਾ ਲਓ। ਉਸ ਤੋਂ ਬਾਅਦ ਕਾਂਗਰਸ ਨੇ ਕੀ ਕੀਤਾ, ਜਦੋਂ ਪੋਲੀਟੀਕਲ ਲੋੜ ਸੀ ਸੰਦੋਏ ਤੋਂ ਅਸਤੀਫਾ ਦਵਾ ਲਓ, ਨਾਜਰ ਮਾਨਸਾਹੀਏ ਤੋਂ ਅਸਤੀਫਾ ਦਵਾ ਲਓ, ਦੂਜੇ ਦੋ ਬੰਦੇ ਆ ਜਿਹੜੇ ਆਪਣੀ ਲੜਾਈ ਕਰਕੇ ਉਹਨਾਂ ਦੇ ਖਿਲਾਫ਼ ਲੜ ਰਹੇ ਨੇ। ਪਾਰਟੀ ਅੰਦਰੂਨੀ ਜਮਹੂਰੀਅਤ ਦਾ ਜਲੂਸ ਨਿਕਲ ਰਿਹਾ, ਐਂਟੀ ਡਿਫੈਕਸ਼ਨ ਲਾਅ ਦਾ ਜਲੂਸ ਨਿਕਲ ਰਿਹਾ, ਸਿਆਸੀ ਨੈਤਿਕਤਾ ਦਾ ਜਲੂਸ ਨਿਕਲ ਰਿਹਾ। ਵਿਅਕਤੀ ਦਾ ਨਹੀਂ, ਇਹਦੀ ਜੜ ਪਾਰਟੀਆਂ ਦੇ ਵਿੱਚ ਪਈ ਆ। ਮਾਲੀ ਸਾਹਿਬ, ਜੇ ਸਾਰੀ ਸਿਆਸੀ ਸਰਕਸ ਹੋ ਰਹੀ ਹੈ ਤਾਂ ਰਿਮੋਟ ਕਿੰਦੇ ਕੋਲ ਹੈਗਾ? ਸਿਆਸੀ ਪਾਰਟੀਆਂ ਦੀ ਜਿਹੜੀ ਅੰਦਰੂਨੀ ਜਮਹੂਰੀਅਤ ਖਤਮ ਕੀਤੀ ਹੋਈ ਆ, ਜਿਹੜੇ ਕਾਨੂੰਨ ਬਣ ਗਏ, ਤੁਸੀਂ ਐਂਟੀ ਡਿਫੈਕਸ਼ਨ ਲਾਅ 'ਚ ਜੋ ਵੀ ਹੁੰਦਾ, ਸਪੀਕਰ ਨੂੰ ਤੁਸੀਂ ਇਸ ਹੱਦ ਤੱਕ ਦੇਤੀ ਵੀ ਸੁਪਰੀਮ ਕੋਰਟ ਵੀ ਉਹਨੂੰ ਚੈਲੇਂਜ ਨਹੀਂ ਕਰ ਸਕਦਾ। ਕਰਨਾਟਕ ਦਾ ਮਸਲਾ ਤੁਸੀਂ ਦੇਖਿਆ ਨਾ ਜੀ, ਸਪੀਕਰ ਨੇ ਗੁੱਡੀਆਂ ਘੁਮਾਤੀਆਂ ਸੁਪਰੀਮ ਕੋਰਟ ਦੀਆਂ ਵੀ ਸੁਪਰੀਮ ਕੋਰਟ ਕਰ ਲਏ ਜੋ ਕਰਨਾ। ਹੁਣ ਜਿਹੜੇ ਸਪੀਕਰਾਂ ਦਾ ਜਿਹੜਾ ਰੋਲ ਆ ਰਿਹਾ, ਤੁਸੀਂ ਇਹਦੀ ਕੋਈ ਵਿਆਖਿਆ ਹੈ ਜੀ? ਹੁਣ ਤੱਕ ਤੁਸੀਂ ਗਿਣ ਗਿਣ ਟਿੱਕੇ ਕੱਢਦੇ ਹੋ, ਕਿਹਦਾ ਅਸਤੀਫਾ ਪ੍ਰਵਾਨ ਕਰਨਾ, ਕਿਹਦਾ ਨਹੀਂ ਕਰਨਾ, ਦੋ ਚੋਣਾਂ ਕਦੋਂ ਕਰਾਉਣੀਆਂ ਨੇ, ਚਾਰ ਚੋਣਾਂ ਕਦੋਂ ਕਰਾਉਣੀਆਂ ਨੇ। ਹੁਣ ਕਾਂਗਰਸ ਮਾਲੀ ਸਾਹਿਬ, ਸਪੀਕਰ ਸਾਹਿਬ ਆਹ ਫੈਸਲਾ ਲੈ ਰਿਹਾ ਸਾਰਾ? ਨਹੀਂ, ਪੋਲੀਟੀਕਲ ਫੈਸਲਾ, ਪੋਲੀਟੀਕਲ ਫੈਸਲਾ ਹੋ ਰਿਹਾ ਨਾ, ਪੋਲੀਟੀਕਲ। ਤੇ ਆਮ ਆਦਮੀ ਪਾਰਟੀ ਕਹਿੰਦੀ ਹੈ ਸਪੀਕਰ ਦੇ ਸਾਨੂੰ ਇਤਰਾਜ਼ ਆ, ਕਾਂਗਰਸ ਦੇ ਇਤਰਾਜ਼ ਨਹੀਂ। ਇਹ ਸਿਆਸੀ ਫੈਸਲਾ, ਸਰਕਾਰ ਦਾ ਜੋ ਫੈਸਲਾ ਸਪੀਕਰ ਸਾਹਿਬ ਉਹਦੇ ਅਨੁਸਾਰ ਹੀ ਕਰ ਰਹੇ ਨੇ, ਪਰ ਕਿਉਂਕਿ ਸਪੀਕਰ ਨੂੰ ਐਂਟੀ ਡਿਫੈਕਸ਼ਨ ਲਾਅ ਨੇ ਅਧਿਕਾਰ ਦਿੱਤੇ ਹੋਏ ਨੇ, ਜਿਹੜਾ ਪਾਰਟੀ ਜਮਹੂਰੀਅਤ ਨੂੰ ਖੋਰਾ ਲਾਉਂਦਾ, ਜਿਹੜਾ ਇਹ ਦਲਬਾਜ਼ੀ ਨੂੰ ਰੋਕਣ ਦੀ ਥਾਂ ਉਹਦਾ ਆਸਰਾ ਬਣ ਗਿਆ, ਮਤਲਬ ਉਹ ਪੈੜਾ ਬਣ ਗਿਆ, ਉਹ ਤੇ ਹਲਾਰ ਪੈੜਾ ਬਣ ਗਿਆ। ਤੁਸੀਂ ਦੇਖੋ ਤਾਂ ਸਹੀ ਨਾ ਜੀ, ਹੁਣ ਇਹ ਕਹਿੰਦੇ ਨੇ ਜਿਮਨੀ ਚੋਣ ਦਾ ਭਾਰ ਪੈਂਦਾ ਜੀ, ਮੰਨ ਲਓ ਕਾਂਗਰਸ ਦਾ ਗਿੱਦੜਵਾਹੇ ਤੋਂ ਗਿੱਦੜਵਾਹੇ ਵਾਲਾ ਜਿੱਤ ਜਾਂਦਾ ਬਠਿੰਡੇ ਤੋਂ। ਨਹੀਂ, ਤੁਸੀਂ ਸਾਰੇ ਇਸ ਮਾਮਲੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਬਰੀ ਕਰ ਰਹੇ ਹੋ? ਨਹੀਂ ਨਹੀਂ ਨਹੀਂ, ਮੈਂ ਕਹਿੰਦਾ ਪਾਰਟੀਆਂ ਸਾਰੀਆਂ ਨੰਗੀਆਂ ਨੇ। ਨਹੀਂ ਨਹੀਂ, ਉਹ ਠੀਕ ਆ ਗੱਲ, ਸੁਖਪਾਲ ਸਿੰਘ ਖਹਿਰਾ ਦਾ ਰੋਲ ਕੀ ਹੈ? ਸੁਖਪਾਲ ਸਿੰਘ ਖਹਿਰਾ ਨੇ ਜੋ ਕਿਹਾ ਸੀਗਾ, ਉਸ ਤੋਂ ਸੁਖਪਾਲ ਸਿੰਘ ਖਹਿਰਾ ਨੇ ਯੂ ਟਰਨ ਮਾਰਿਆ, ਸੁਖਪਾਲ ਸਿੰਘ ਖਹਿਰਾ ਨੇ ਕਿਹਨੂੰ ਧੋਖਾ ਦਿੱਤਾ ਇਸ ਮਾਮਲੇ ਤੇ? ਸੁਖਪਾਲ ਸਿੰਘ ਖਹਿਰਾ ਜਿਹੜਾ ਉਹਦੇ ਸਿਆਸੀ ਪੈਂਤੜੇ ਲਗਾਤਾਰ ਨੰਗੇ ਹੋ ਰਹੇ ਨੇ, ਗਲਤ ਸਾਬਤ ਹੋ ਰਹੇ ਨੇ। ਮਾਲੀ ਸਾਹਿਬ ਮੈਨੂੰ ਕਲੀਅਰ ਜਵਾਬ ਦਿਓ, ਸੁਖਪਾਲ ਸਿੰਘ ਖਹਿਰਾ ਨੇ ਕਿਸੇ ਨਾਲ ਧੋਖਾ ਕੀਤਾ ਜਾਂ ਨਹੀਂ ਕੀਤਾ? ਨਹੀਂ, ਸੁਖਪਾਲ ਸਿੰਘ ਖਹਿਰਾ ਨੇ ਆਪਦੇ ਆਪ ਨਾਲ ਧੋਖਾ ਕੀਤਾ। ਦੇਖੋ ਕਿਸੇ ਨਾਲ ਧੋਖਾ ਕੀ ਹੁੰਦਾ, ਉਹ ਕਿਸੇ ਨੂੰ ਜਵਾਬ ਦੇਣਾ ਪਹਿਲਾਂ ਰਿਹਾ ਨਾ ਹੋਣਾ, ਚਾਹੇ ਲੋਕਾਂ ਦੀ ਮਰਜ਼ੀ ਕਹੇ, ਪਹਿਲਾਂ ਵੀ ਉਹਨੇ ਆਪਦੀ ਮਰਜ਼ੀ ਕੀਤੀ ਆ, ਮੇਰੀ ਰਾਏ ਜੇ ਤੁਸੀਂ ਪੁੱਛਦੇ ਹੋ। ਸੁਖਪਾਲ ਸਿੰਘ ਖਹਿਰਾ ਦੇ ਪਹਿਲੇ ਸਿਆਸੀ ਪੈਂਤੜੇ ਵੀ ਗਲਤ ਸੀ, ਜਦੋਂ ਉਹਨਾਂ ਦਾ ਸਿਆਸੀ ਨਤੀਜਾ ਨਿਕਲਿਆ। ਸੁਖਪਾਲ ਸਿੰਘ ਖਹਿਰਾ ਨੇ ਆਪਦੇ ਪੈਰਾਂ ਤੇ ਕੁਹਾੜੀ ਮਾਰ ਲਈ ਆ, ਤੁਸੀਂ ਕਰੇ? ਬਿਲਕੁਲ ਬਿਲਕੁਲ, ਉਹਦੀ ਜੋ ਨੈਤਿਕਤਾ ਦੀ ਗੱਲ ਸੀ, ਜੋ ਉਹਦਾ ਸਟੇਟਸ ਸੀ, ਇਸ ਗੱਲ ਦੀ ਕੋਈ ਵਿਆਖਿਆ ਨਹੀਂ ਹੈ ਉਹਦੇ ਕੋਲ। ਠੀਕ ਹੈ, ਰਿਪਲ ਮਿੱਡਾ, ਕੁਹਾੜੀ ਤੇ ਪੈਰ ਮਾਰ ਲਿਆ, ਕੁਹਾੜੀ ਤੇ ਪੈਰ ਮਾਰ ਲਿਆ ਰਿਪਲ ਮਿੱਡਾ। ਇਹ ਕਹਿ ਰਹੇ ਆਮ ਆਦਮੀ ਪਾਰਟੀ ਕਿ ਸਪੀਕਰ ਦੇ ਸਾਨੂੰ ਇਤਰਾਜ਼ ਹੈ, ਜੋ ਮਾਲੀ ਸਾਹਿਬ ਨਾਲ ਗੱਲ ਕਰਦੇ ਜਾਂ ਅਸੀਂ ਅਕਾਲੀ ਦਲ ਨਾਲ ਗੱਲ ਕਰਦੇ ਹਾਂ ਜਾਂ ਪ੍ਰੋਫੈਸਰ ਮਨਜੀਤ ਸਿੰਘ ਨਾਲ ਗੱਲ ਕਰਦੇ ਹਾਂ, ਉਹ ਪੂਰੀ ਕਾਂਗਰਸ ਪਾਰਟੀ ਦੇ ਸਵਾਲ ਚੁੱਕਦੇ ਪਏ ਕਿ ਇਹ ਸਾਰੇ ਸਿਆਸੀ ਫੈਸਲੇ ਆ, ਅਤੇ ਉਹ ਸਿਆਸੀ ਫੈਸਲਿਆਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਬਚਾਇਆ। ਨਹੀਂ ਦੇਖੋ, ਕਦੇ ਵੀ ਕੋਈ ਵੀ ਜੋ ਵੀ ਅਟੈਂਪਟ ਹੁੰਦੀ ਹੈ ਉਸਦਾ ਕੋਈ ਰੀਜ਼ਨ ਹੁੰਦਾ। ਸਾਨੂੰ ਸੁਖਪਾਲ ਸਿੰਘ ਖਹਿਰਾ ਨੂੰ ਬਚਾਉਣ ਦਾ ਕੀ ਲਾਭ ਹੈ? ਔਰ ਤੁਸੀਂ ਵੇਖੋ ਆਪਣੀ ਜਿਹੜੀ ਹੈ ਵਿਚਾਰ ਚੱਲਿਆ, ਉਸ ਵਿਚਾਰ ਦੇ ਵਿੱਚ ਇਹ ਗੱਲ ਬਿਲਕੁਲ ਸਾਹਮਣੇ ਆਈ ਹੈ ਕਿ ਕਿੰਨਾ ਕੁ ਇਹਨਾਂ ਨੇ ਸਪੀਕਰ ਸਾਹਿਬ ਦੇ ਕੋਲ ਕਿੰਨੀ ਕੁ ਵਾਰ ਗਏ ਨੇ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਇਹ ਜਿਹੜਾ ਰੈਜ਼ਿਗਨੇਸ਼ਨ ਹੈ ਉਹ ਮਨਜ਼ੂਰ ਕਰਾਉਣ ਵਾਸਤੇ, ਕਿੰਨੀ ਕੁ ਇਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਨੇ, ਕਿੰਨੀਆਂ ਕੁ ਚਿੱਠੀ ਪੱਤਰ ਲਿਖਿਆ ਹੈ, ਕਿਹੜੇ ਕਾਨੂੰਨ ਦਾ ਹਵਾਲਾ ਦੇ ਕੇ ਲਿਖਿਆ? ਔਰ ਜੇ ਇਹਨਾਂ ਨੂੰ ਹੁਣ ਵੀ ਇਤਰਾਜ਼ ਹੈ ਤਾਂ ਇਹ ਇਹਨਾਂ ਤੋਂ ਕਿਹੜਾ ਐਂਟੀ ਡਿਫੈਕਸ਼ਨ ਲਾਅ ਨਹੀਂ ਪੜਿਆ ਜਾਣਾ? ਠੀਕ ਹੈ, ਗਰਗ ਸਾਹਿਬ ਤੁਸੀਂ ਅਪਰੋਚ ਕੀਤਾ? ਬਿਲਕੁਲ ਅਪਰੋਚ ਕੀਤਾ। ਕਿੰਨੇ ਵਾਰੀ ਅਪਰੋਚ ਕੀਤਾ? ਬਹੁਤ ਵਾਰੀ ਅਪਰੋਚ ਕੀਤਾ। ਕੀ ਲਿਖਿਆ ਤੁਸੀਂ, ਕੀ ਅਪਰੋਚ ਕੀਤਾ, ਕੀ ਕਿਹਾ? ਬਿਲਕੁਲ ਜਿਹੜੇ ਲਾਅ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ, ਐਂਟੀ ਡਿਫੈਕਸ਼ਨ ਲਾਅ ਦੇ ਮੁਤਾਬਕ ਜਿਹੜੀ ਕਾਰਵਾਈ ਕਰਨੀ ਬਣਦੀ ਸੀ ਉਹਦਾ ਲੈਟਰ ਸਾਡੇ ਲੀਡਰ ਆਫ ਅਪੋਜੀਸ਼ਨ ਨੇ ਲਿਖਿਆ। ਹੁਣ ਤੁਸੀਂ ਇੱਥੇ ਗੱਲ ਕਰ ਰਹੇ ਸੀ ਵੀ ਤੁਸੀਂ ਕਾਂਗਰਸ ਨੂੰ ਕਿਉਂ ਜ਼ਿੰਮੇਵਾਰ ਨਹੀਂ ਮੰਨਦੇ, ਸਪੀਕਰ ਨੂੰ ਕਿਉਂ ਜ਼ਿੰਮੇਵਾਰ ਮੰਨਦੇ ਹੋ? ਇਹ ਜ਼ਿੰਮੇਵਾਰੀ ਜਿਹੜੀ ਰਿਸਪੋਂਸੀਬਿਲਟੀ ਹੈ ਇਹ ਸਪੀਕਰ ਦੀ ਹੈ, ਐਂਟੀ ਡਿਫੈਕਸ਼ਨ ਲਾਅ ਨੂੰ ਜਿਹੜਾ ਇਨਫੋਰਸ ਉਸਨੇ ਕਰਨਾ ਹੈਗਾ, ਅਤੇ ਉਹ ਪਿਕ ਐਂਡ
ਜਾਂ ਨਹੀਂ ਬਿਲਕੁਲ ਉਹਦੀ ਕੋਈ ਯਾਨੀ ਕਿ ਉਹ ਉਸ ਡਾਇਰੈਕਸ਼ਨ ਉਹਨੂੰ ਕਿਤੋਂ ਹੋਰ ਆਉਂਦੀ ਹੋਣੀ ਹੈ ਪਰ ਜੋ ਬੰਦਾ ਰਿਸਪੋਂਸੀਬਲ ਹੈ ਚੇਅਰ ਤੇ ਬੈਠਾ ਜਿਸਨੇ ਉਸਨੂੰ ਉਸ ਲਾਅ ਨੂੰ ਡਿਫੈਂਡ ਕਰਨਾ ਹੈਗਾ ਲਾਅ ਨੂੰ ਇਨਫੋਰਸ ਕਰਨਾ ਹੈ ਕਸੂਰਵਾਰ ਤੇ ਉਹੀ ਹੋਏਗਾ ਔਰ ਅੱਜ ਤੁਸੀਂ ਐਲ ਓ ਪੀ ਦੀ ਕੁਰਸੀ ਬਚਾਉਣੀ ਹੈ ਇਸ ਲਈ ਤੁਸੀਂ ਜ਼ਿਆਦਾ ਜ਼ੋਰ ਨਹੀਂ ਲਾਇਆ ਕਿ ਨਹੀਂ ਸਭ ਜਿਹੜੀ ਗੱਲ ਕਰ ਰਹੇ ਹੋ ਜਿਹੜੀ ਇਹ ਆਮ ਆਦਮੀ ਪਾਰਟੀ ਹੈ ਸਾਨੂੰ ਤਾਂ ਅਸੀਂ ਤਾਂ ਕਦੇ ਦੀ ਜਾਨੀ ਕਿ ਮੰਗ ਕਰ ਰਹੇ ਹਾਂ ਜਦੋਂ ਇਸ ਤੁਸੀਂ ਦੇਖੋ ਇੱਦੂ ਮੌਕਰੀ ਕੀ ਹੋਏਗੀ ਲੋਕਤੰਤਰ ਦੀ ਕਿ ਇੱਕ ਸਪੀਕਰ ਵਿਧਾਨ ਸਭਾ ਦਾ ਹੋ ਕੇ ਇੱਕ ਐਮ ਐਲ ਏ ਨੂੰ ਲਿਜਾ ਕੇ ਖੁਦ ਜੁਆਇਨ ਕਰਾ ਰਿਹਾ ਆਪਦੀ ਪਾਰਟੀ ਸੰਧੂਆ ਨੂੰ ਤੁਸੀਂ ਜੜ ਫੜ ਲਈ ਹੈ ਨੌਕਰੀ ਹੋਰ ਤੁਸੀਂ ਜੜ ਫੜ ਲਈ ਹੈ ਕਿ ਨਹੀਂ ਔਰ ਦੂਸਰੀ ਗੱਲ ਬੇਟਾ ਜੀ ਤੁਸੀਂ ਜਵਾਬ ਦੇ ਦਿਓ ਮੈਂ ਗਰਗ ਸਾਹਿਬ ਆ ਰਿਹਾ ਬੇਟਾ ਤੁਸੀਂ ਜਵਾਬ ਦਿਓ ਤੁਹਾਨੂੰ ਐਲ ਓ ਪੀ ਕਿਹੜਾ ਪਸੰਦ ਆਮ ਆਦਮੀ ਪਾਰਟੀ ਜਾਂ ਸ਼੍ਰੋਮਣੀ ਅਕਾਲੀ ਦਲ ਦੇਖੋ ਗੱਲ ਇਹ ਹੈ ਕਿ ਕੋਈ ਜਿਹੜੀ ਹੈ ਸਾਰੀਆਂ ਚੀਜ਼ਾਂ ਸਾਡੇ ਅਨੁਕੂਲ ਹੀ ਹੋਣ ਨਹੀਂ ਨਹੀਂ ਤੁਸੀਂ ਇਹਦਾ ਜਵਾਬ ਦੇ ਦਿਓ ਨਾ ਸਰਕਾਰ ਨੂੰ ਕਿਹੜਾ ਐਲ ਓ ਪੀ ਸੂਟ ਕਰਦਾ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਆਮ ਆਦਮੀ ਪੰਜਾਬ ਦੇ ਲੋਕਾਂ ਨੇ 2/3 ਮੈਜੋਰਟੀ ਨਾਲ ਨਵਾਜਿਆ ਹੋਇਆ ਹੈ ਇਸ ਲਈ ਇੱਥੇ ਬਹੁਤਾ ਕੋਈ ਜਿਹੜਾ ਜਵਾਬ ਨਹੀਂ ਦਿੰਦੇ ਮੇਰੇ ਤੋਂ ਜਵਾਬ ਨਹੀਂ ਦਿੰਦੇ ਨਹੀਂ ਹੈ ਹੀ ਨਹੀਂ ਹੈ ਕਿਉਂਕਿ ਕੋਈ ਸਾਨੂੰ ਤਾਂ ਨਹੀਂ ਫਿਰ ਕਲੀਅਰ ਸਾਹਿਬ ਤਾਂ ਹੀ ਤੁਸੀਂ ਇਲਜ਼ਾਮ ਲਾਉਂਦੇ ਹੋ ਕਿ ਬੀ ਟੀਮ ਇਹਨਾਂ ਦੀ ਮੈਂ ਫਿਰ ਦੁਬਾਰਾ ਇਹ ਗੱਲ ਕਹਿਣਾ ਕਿ ਸਰ ਮੈਨੂੰ ਵੀ ਮੈਨੂੰ ਗੱਲ ਨਹੀਂ ਕਹਿਣਾ ਨੂੰ ਭੰਡਣ ਲਈ ਕਾਂਗਰਸ ਦੀ ਇੱਕ ਬੀ ਟੀਮ ਰੱਖੀ ਹੋਈ ਹੈ ਔਰ ਦੂਜੀ ਗੱਲ ਸੁਖਪਾਲ ਸਿੰਘ ਖਹਿਰਾ ਦੀ ਐਮ ਐਲ ਏ ਦੀ ਕੁਰਸੀ ਬਚਾਉਣੀ ਕਾਂਗਰਸ ਦਾ ਨੈਤਿਕ ਫਰਜ਼ ਬਣ ਗਿਆ ਸੀ ਕਿਉਂਕਿ ਉਹਨਾਂ ਦੇ ਬਹੁਤ ਸਕੇ ਰਿਸ਼ਤੇਦਾਰਾਂ ਨੂੰ ਇਹਨਾਂ ਨੇ ਅਕਾਲੀ ਦਲ ਦੇ ਉਲਟ ਵਰਤਿਆ ਹੋਇਆ ਔਰ ਉਹਨਾਂ ਦੀ ਦੋਸਤੀਆਂ ਜਗ ਜ਼ਾਹਿਰ ਨੇ ਇਸ ਲਈ ਇੰਨਾ ਤਾਂ ਸੁਖਪਾਲ ਸਿੰਘ ਖਹਿਰਾ ਦਾ ਇੰਨਾ ਤਾਂ ਸੁਖਪਾਲ ਸਿੰਘ ਖਹਿਰਾ ਦਾ ਮਾਨ ਸਨਮਾਨ ਕਰਨਾ ਬਣਦਾ ਸੀ ਕਾਂਗਰਸ ਨੂੰ ਇਹ ਜੋ ਧਰਮ ਦੀ ਸਿਆਸਤ ਕਾਂਗਰਸ ਨੇ ਕੀਤੀ ਹੈ ਉਹਦੇ ਚ ਸੁਖਪਾਲ ਸਿੰਘ ਖਹਿਰਾ ਦੇ ਅਤੀ ਨਜ਼ਦੀਕੀ ਰਿਸ਼ਤੇਦਾਰਾਂ ਨੂੰ ਇਹਨਾਂ ਨੇ ਬਹੁਤ ਚੰਗੇ ਤਰੀਕੇ ਵਰਤਿਆ ਸੋ ਕਈ ਚੀਜ਼ਾਂ ਅਦਾਲਤ ਚ ਬੈਠਦੇ ਹੋ ਤੁਸੀਂ ਅਦਾਲਤ ਚ ਬੈਠਦੇ ਹੋ ਹਾਈ ਕੋਰਟ ਚ ਬੈਠਦੇ ਹੋ ਕਿਹੜੇ ਰਿਸ਼ਤੇਦਾਰ ਕਈ ਚੀਜ਼ਾਂ ਸਬ ਜੂਡਿਸ ਮੈਟਰ ਹੁੰਦੇ ਨੇ ਨਹੀਂ ਬੋਲਣੇ ਚਾਹੀਦੇ ਮੈਂ ਤੁਹਾਨੂੰ ਤਾਂ ਦੱਸ ਦਿੰਦਾ ਵੀ ਇਹਨਾਂ ਦੇ ਰਿਸ਼ਤੇਦਾਰਾਂ ਨੂੰ ਇਨਾਮ ਦੇਣਾ ਬਣਦਾ ਸੀਗਾ ਜਿਹੜੀ ਚੀਜ਼ ਅੱਜ ਇਹ ਗੱਲ ਕਹਿ ਰਹੇ ਹਾਂ ਕਿ ਇਸ ਸਮੇਂ ਦੇ ਜਿਹੜੇ ਸਪੀਕਰ ਨੇ ਕਾਂਗਰਸ ਦੇ ਉਹਨਾਂ ਨੇ ਇਹਨੂੰ ਇੱਕ ਹੋਰ ਲੋਅ ਲੈਵਲ ਤੇ ਲੈ ਕੇ ਗਏ ਸ਼ਾਇਦ ਪਹਿਲੀ ਵਾਰ ਹੋਇਆ ਹੋਣਾ ਪੰਜਾਬ ਵਿਧਾਨ ਸਭਾ ਦੇ ਵਿੱਚ ਕਿ ਐਮ ਐਲ ਏ ਸੰਧੋਆ ਨੂੰ ਸਪੀਕਰ ਸਾਹਿਬ ਦੀ ਹਾਜ਼ਰੀ ਚ ਜੁਆਇਨ ਕਰਾਇਆ ਗਿਆ ਕੀ ਸਪੀਕਰ ਸਾਹਿਬ ਨੂੰ ਬਹੁਤ ਵੱਡਾ ਸਵਾਲ ਹੈ ਕਲੀਅਰ ਸਾਹਿਬ ਇਹ ਬਹੁਤ ਵੱਡਾ ਸਵਾਲ ਹੈ ਜੋ ਸਪੀਕਰ ਦੇ ਸਵਾਲ ਉੱਠਦੇ ਹੋਣ ਤੇ ਸਪੀਕਰ ਸਾਹਿਬ ਕਿਸੇ ਐਮ ਐਲ ਏ ਨੂੰ ਸ਼ਾਮਲ ਕਰਾਉਂਦੇ ਹੋਣ ਤੇ ਪਰ ਸਪੀਕਰ ਸਾਹਿਬ ਕੋਲੇ ਰੀਜ਼ਨ ਹੋਵੇ ਕਿ ਮੈਂ ਉਸ ਹਲਕੇ ਦਾ ਹੈਗਾ ਤੇ ਇਸ ਲਈ ਮੈਨੂੰ ਉੱਥੇ ਜਾਣਾ ਪਿਆ ਪਰ ਸਵਾਲ ਸਾਡਾ ਇੱਕੋ ਹੀ ਹੈ ਕਿਹੜੀ ਸਿਆਸਤ ਬੇਨਕਾਬ ਹੋ ਰਹੀ ਹੈ ਸਿਆਸਤ ਹੋਰ ਵੀ ਬੇਨਕਾਬ ਹੋਊਗੀ ਬ੍ਰੇਕ ਤੋਂ ਵਾਪਸ ਆ ਕੇ ਸਵਾਲ ਹੋਰ ਕਰੂੰਗਾ ਜ਼ਰੂਰ ਸਵਾਲ ਇੱਕੋ ਪੁੱਛ ਰਿਹਾ ਸੁਖਪਾਲ ਸਿੰਘ ਖਹਿਰਾ ਦੀ ਅਸਤੀਫਾ ਵਾਪਸੀ ਨਾਲ ਕਿਹੜੀ ਸਿਆਸਤ ਬੇਨਕਾਬ ਹੋਈ ਹੈ ਨੀਲਗਰ ਸਾਹਿਬ ਹਾਂ ਕੀ ਕਹਿਣਾ ਚਾਹ ਰਹੇ ਹੋ ਮੈਂ ਇਹ ਕਹਿਣਾ ਚਾਹ ਰਿਹਾ ਸੀ ਇਹ ਜਿਹੜਾ ਤੁਸੀਂ 2017 ਦੇ ਜਿਹੜਾ ਇਲੈਕਸ਼ਨ ਹੋਇਆ ਸੀ ਉਸ ਤੋਂ ਪਹਿਲੇ ਜਿਸ ਤਰੀਕੇ ਨਾਲ ਜਿਹੜਾ ਕਿ ਆਮ ਆਦਮੀ ਨੂੰ ਹਰਾਉਣ ਵਾਸਤੇ ਅਕਾਲੀ ਅਤੇ ਕਾਂਗਰਸ ਜਾਂ ਮੈਂ ਕਹਿ ਲਵਾਂ ਕੈਪਟਨ ਅਤੇ ਬਾਦਲ ਇਕੱਠੇ ਹੋਏ ਅਤੇ ਇਹੀ ਕਾਰਨ ਸੀ ਜਲਾਲਾਬਾਦ 'ਚ ਰਮਨੀਤ ਬਿੱਟੂ ਦਾ ਅਦਰਵਾਈਜ਼ ਕੋਈ ਕਾਰਨ ਸੀ ਇਲੈਕਸ਼ਨ ਲੜਨ ਦਾ ਅਤੇ ਕੈਪਟਨ ਸਾਹਿਬ ਨੇ ਜਾ ਕੇ ਲੰਬੀ ਤੋਂ ਲੜੇ ਲੇਕਿਨ ਉਸ ਦੇ ਬਾਵਜੂਦ ਇਹਨਾਂ ਦੀ ਸਕੀਮਾਂ ਦੇ ਬਾਵਜੂਦ ਜਦੋਂ ਆਮ ਆਦਮੀ ਪਾਰਟੀ ਮੁੱਖ ਵਿਰੋਧੀ ਧਿਰ ਦੇ ਵਿੱਚ ਆਈ ਤਾਂ ਇਹਨਾਂ ਇਹ ਪਾਰਟੀਆਂ ਚਾਹੁੰਦੀਆਂ ਨਹੀਂ ਹੈਗੀਆਂ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਰਵੇ ਔਰ ਆਮ ਲੋਕਾਂ ਦੀ ਗੱਲ ਕਰੇ ਤਾਂ ਇਹਨਾਂ ਨੇ ਆਪਣਾ ਹੱਥ ਠੋਕਾ ਜਿਹੜਾ ਹੈਗਾ ਉਹ ਖਹਿਰੇ ਦੇ ਰੂਪ ਦੇ ਵਿੱਚ ਇਹਨਾਂ ਨੂੰ ਮਿਲਿਆ ਉਹਨੂੰ ਸੁਪਾਰੀ ਦਿੱਤੀ ਇੱਕ ਤਰ੍ਹਾਂ ਦੀ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਅੱਜ ਇਸ ਕਰਕੇ ਇਹਨਾਂ ਦਾ ਨੈਤਿਕ ਫਰਜ਼ ਵੀ ਬਣਦਾ ਪਰ ਹੁਣ ਤਾਂ ਤੁਹਾਡਾ ਐਲ ਓ ਪੀ ਦਾ ਅਹੁਦਾ ਤਾਂ ਬਚਾ ਹੀ ਰਿਹਾ ਇਹ ਕਿਉਂ ਬਚਾ ਰਹੇ ਹੈ ਹੋਰ ਕੌਣ ਬਚਾ ਰਿਹਾ ਸਾਨੂੰ ਕਿਸੇ ਕੌਣ ਬਚਾ ਰਿਹਾ ਐਲ ਓ ਪੀ ਦਾ ਅਹੁਦਾ ਸਾਨੂੰ ਲੋਕਾਂ ਨੇ ਦਿੱਤਾ ਹੋਇਆ ਐਲ ਓ ਪੀ ਦਾ ਅਹੁਦਾ ਨਹੀਂ ਹੁਣ ਜੇ ਤੁਹਾਡੇ ਮੈਂਬਰ ਤੁਹਾਡੇ ਤੋਂ ਬਾਗੀ ਹੋ ਰਹੇ ਹੈ ਅਸਤੀਫਾ ਮਨਜ਼ੂਰ ਹੋਣ ਦੇ ਲਈ 6 ਮਹੀਨੇ ਲੱਗ ਰਹੇ ਹੈ ਉਸ ਤੋਂ ਬਾਅਦ ਅਸਤੀਫਾ ਵਾਪਸੀ ਹੋ ਰਹੀ ਹੈ ਤੁਹਾਨੂੰ ਬਚਾ ਰਹੇ ਹੋਰ ਕਰਕੇ ਰਹੇ ਜੀ ਜਦ ਤੁਹਾਨੂੰ ਗਿਣਤੀ ਨਹੀਂ ਆਉਂਦੀ ਮੈਨੂੰ ਨਹੀਂ ਆਉਂਦੀ ਨਾ ਗਿਣਤੀ ਸਮਝਾ ਦਿਓ ਗਿਣਤੀ ਸਮਝਾ ਦਿਓ ਮੈਨੂੰ ਪਤਾ ਹੋਣਾ ਚਾਹੀਦਾ ਖਹਿਰੇ ਸਾਹਿਬ ਦਾ ਇਹਨਾਂ ਦਾ ਸਾਰਿਆਂ ਦਾ ਅਸਤੀਫਾ ਮਨਜ਼ੂਰ ਹੋ ਜਾਂਦਾ ਉਸ ਦੇ ਬਾਵਜੂਦ ਸਾਡੀ ਗਿਣਤੀ ਵਿਧਾਨ ਸਭਾ ਜ਼ਿਆਦਾ ਹੈ ਕਿੰਨੀ ਗਿਣਤੀ ਹੈ ਤੁਹਾਡੀ ਸਾਡੇ ਕੋਲੇ ਯਾਨੀ ਕਿ ਅੱਜ ਵੀ 15 ਐਮ ਐਲ ਏ ਹੈ ਸੰਧੂਆ ਸਾਹਿਬ ਜੇ ਬਾਹਰ ਜਾਂਦੇ ਚਲੇ ਗਏ ਹਾਂ ਬਲਦੇਵ ਸਿੰਘ ਬਾਹਰ ਜਾਂਦੇ ਬਲਦੇਵ ਸਿੰਘ ਬਾਹਰ ਜਾਂਦੇ ਸੁਖਪਾਲ ਸਿੰਘ ਖਹਿਰਾ ਬਾਹਰ ਜਾਂਦੇ ਕੰਵਰ ਸੰਧੂ ਬਾਹਰ ਜਾਂਦੇ ਕੰਵਰ ਸੰਧੂ ਨੂੰ ਜਿਹੜਾ ਹੈਗਾ ਅਸੀਂ ਜਿਹੜੇ ਇਹ ਬਾਕੀ 4 ਨੇ ਇਹ ਟੈਕਨੀਕਲੀ ਪਾਰਟੀ ਦੇ ਐਮ ਐਲ ਏ ਨੇ ਮਾਲੀ ਸਾਹਿਬ ਮੈਨੂੰ ਗਿਣਤੀ ਨੀ ਆਉਂਦੀ ਗੀ ਸਾਡੇ ਦਰਸ਼ਕਾਂ ਨੂੰ ਗਿਣਤੀ ਸਮਝਾ ਦੋ ਸਮਝਾ ਸਕਦੇ ਹੋ ਨਹੀਂ ਨਹੀਂ ਗਿਣਤੀ ਤਾਂ ਸਾਰਿਆਂ ਦੇ ਸਾਹਮਣੇ ਆ ਇਹ ਇੱਕ ਜੇ ਇਹ ਮਸਲਾ ਤੁਰਦਾ ਨਾ ਜੀ ਗਾਹਾਂ ਇਹ ਤਾਂ ਲਾਈਨ ਲੱਗਣੀ ਸੀ ਗਾਹਾਂ ਜੋ ਚਰਚਾ ਉਹ ਵੇਲੇ ਚੱਲਦੀਆਂ ਸੀ ਕਿਹੜੇ ਕਿਹੜੇ ਜਾਣਾ ਚਾਹੁੰਦੇ ਸੀ ਕੀ ਗਿਣਤੀਆਂ ਮਿਣਤੀਆਂ ਸੀ ਕਿਹੜੇ ਬੰਦਿਆਂ ਨੂੰ ਆਮ ਆਦਮੀ ਪਾਰਟੀ ਦੇ ਨੂੰ ਟਿਕਟ ਦੇ ਸਕਦੇ ਆ ਕਿਹੜੇ ਨੂੰ ਨਹੀਂ ਟਿਕਟ ਦੇ ਸਕਦੇ ਕਿਹੜੀਆਂ ਸੀਟਾਂ ਨੇ ਇਹ ਡਿਸਕਸ਼ਨ ਸਾਰੇ ਚੱਲੇ ਚੋਣ ਦੇ ਦੌਰਾਨ ਇਹ ਜਿਹੜੇ ਇਹਨਾਂ ਨੇ ਪੈਂਤੜੇਬਾਜ਼ੀ ਲਈ ਉਹਦੇ ਵਿੱਚੋਂ ਖੇਡ ਹੋਰ ਤਰ੍ਹਾਂ ਹੋ ਗਈ ਤਰਜੀਹ ਆ ਜਿਹੜੀ ਹੋਰ ਤਰ੍ਹਾਂ ਹੋ ਗਈ
ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਜੀ, ਹੁਣ ਅਸਲ ਗੱਲ ਇਹ ਹੈ ਵੀ ਆਮ ਆਦਮੀ ਪਾਰਟੀ ਨੇ ਜਿੰਨੀਆਂ ਵੀ ਕਾਰਵਾਈਆਂ ਕੀਤੀਆਂ ਨੇ ਉਹ ਕਿਹੜਾ ਉਹਨਾਂ ਦੇ ਸੰਵਿਧਾਨ ਅਨੁਸਾਰ ਨੇ? ਉਹਦਾ ਲਾਹਾ ਹੁਣ ਸੁਖਪਾਲ ਸਿੰਘ ਖਹਿਰਾ ਲੈ ਰਿਹਾ ਵੀ ਦਿਖਾਓ ਲਿਖਤੀ ਸਬੂਤ, ਦਿਖਾਓ ਲਿਖਤੀ ਸਬੂਤ ਕਿੱਥੇ ਫੈਸਲਾ ਹੋਇਆ ਸੀ। ਹੁਣ ਜਦੋਂ ਤੁਸੀਂ ਸਿਆਸੀ ਪੈਂਤੜੇ ਲੈਣ ਦੀ ਥਾਂ ਤਕਨੀਕੀ ਘੁਣਤਰਾਂ ਦੇ ਨਾਲ ਸਿਆਸਤ ਖੇਡ ਰਹੇ ਹੋਵੋ ਤਾਂ ਉਹਦੇ ਵਿੱਚ ਇਹੀ ਹੋਣਾ ਨਾ ਜੀ। ਹੁਣ ਆਪਾਂ ਆਰਾਮ ਨਾਲ ਕਹਿ ਦਿੰਦੇ ਹਾਂ ਵੀਰ ਦਵਿੰਦ ਸਿੰਘ ਵਾਲਾ ਜਗਮੀਤ ਬਰਾੜ ਵਾਲਾ ਹਾਲ ਖਹਿਰੇ ਦਾ ਹੋਊ। ਤੁਸੀਂ ਮੈਨੂੰ ਇਹ ਦੱਸੋ ਜੀ, ਤਿੰਨੇ ਬੰਦਿਆਂ ਨੇ ਕਦੇ ਪੰਜਾਬ ਨਾਲ ਧੋਖਾ ਕੀਤਾ, ਲੋਕਾਂ ਨਾਲ ਧੋਖਾ ਕੀਤਾ ਜਾਂ ਕਰਪਸ਼ਨ ਦੇ ਵਿੱਚ ਆਏ? ਇਹ ਤਾਂ ਪਾਰਟੀਆਂ ਦੇ ਵਿੱਚ ਕੋਈ ਬੁਨਿਆਦੀ ਕਮਜ਼ੋਰੀ ਆ ਨਾ ਜੀ, ਜਿਹੜੀਆਂ ਜਮਹੂਰੀਅਤ ਰਹਿਤ ਹੋਣ ਕਰਕੇ ਇਸ ਟਾਈਪ ਦੇ ਬੰਦਿਆਂ ਨੂੰ ਜਿਨ੍ਹਾਂ ਦੀ ਆਪਣੀ ਸੋਚ ਆ ਆਜ਼ਾਦ ਆ, ਜਿਹੜੇ ਗੱਲ ਕਹਿ ਸਕਦੇ ਆ, ਉਹਨਾਂ ਨੂੰ ਚੱਲਦੀਆਂ ਨਹੀਂ। ਜਾਣੀ ਸਮੱਸਿਆ ਪਾਰਟੀਆਂ ਨੂੰ ਵੀ ਦੇਖਣੀ ਚਾਹੀਦੀ ਆ ਨਾ ਜੀ। ਜਦੋਂ ਆਪਾਂ ਕਹਿੰਦੇ ਪਾਰਟੀ ਵੱਡੀ ਹੁੰਦੀ ਆ ਤੇ ਪਾਰਟੀ ਦੀ ਜ਼ਿੰਮੇਵਾਰੀ ਵੀ ਵੱਡੀ ਆ। ਪਾਰਟੀ ਆਪਦੇ ਸਾਰੇ ਜਿਹੜੇ ਕੱਜ ਨੇ ਉਹਨਾਂ ਨੂੰ ਇੱਕ ਜਾਂ ਦੂਜੀ ਗੱਲ ਤੇ ਲੁਕਾਉਣ, ਚਾਹੇ ਉਹ ਕਾਂਗਰਸ ਆ, ਚਾਹੇ ਅਕਾਲੀ ਆ, ਚਾਹੇ ਆਮ ਆਦਮੀ ਪਾਰਟੀ ਆ। ਬਲੀ ਦਾ ਬੱਕਰਾ ਬਣਾਉਂਦੇ ਨੇ ਬੰਦੇ ਨੂੰ। ਮੈਂ ਬੰਦੇ ਨੂੰ ਡਿਫੈਂਡ ਨਹੀਂ ਕਰਦਾ, ਬੰਦੇ ਦੀਆਂ ਵੀ ਗਲਤੀਆਂ ਨੇ, ਉਹਨੇ ਉਹ ਵੀ ਉਹੀ ਕਾਨੂੰਨੀ ਘੁਣਤਨਾ ਦਾ ਆਸਰਾ ਲੈ ਰਿਹਾ, ਜਿਹੜੇ ਰਾਹ ਪਾਰਟੀ ਦੇ ਚੱਲ ਰਹੀ ਨੇ ਉਹ ਵੀ ਲੈ ਰਿਹਾ, ਪਰ ਮੁੱਖ ਦੋਸ਼ੀ ਹੈ ਸਾਰੇ ਮਾਮਲੇ 'ਚ ਪਾਰਟੀ। ਯਾਨੀ ਕਿ ਨੈਤਿਕਤਾ ਸਾਰਿਆਂ ਦੀ ਮਰਗੀ ਆ, ਪਾਰਟੀਆਂ ਦੀ ਸਭ ਤੋਂ ਵੱਡੀ ਨੈਤਿਕਤਾ ਮਰੀ ਆ, ਲੋਕ ਉਹਦਾ ਫਿਰ ਰਾਹ ਕੱਢਦੇ ਨੇ ਨਾ ਜੀ, ਰਾਹ ਕੱਢਦੇ ਆ। ਇੱਕ ਨਿਰਦਲ ਸਾਹਿਬ ਇੱਕ ਸਵਾਲ ਦਾ ਹੋਰ ਜਵਾਬ ਦਿਓ, ਪਹਿਲਾਂ ਤੁਸੀਂ ਕਹਿੰਦੇ ਮੈਨੂੰ ਟਾਈਮ ਘੱਟ ਦਿੱਤਾ ਜਾ ਰਿਹਾ ਹੈਗਾ, ਤੁਹਾਨੂੰ ਟਾਈਮ ਜ਼ਿਆਦਾ ਮਿਲੂਗਾ। ਇੱਕ ਮਿਸਟਰ ਖਹਿਰਾ ਨੇ ਕੇਜਰੀਵਾਲ ਸਾਹਿਬ ਨੂੰ ਫਿਰ ਚੁਣੌਤੀ ਦਿੱਤੀ ਕਿ ਸਸਪੈਂਸ਼ਨ ਆਰਡਰ ਪ੍ਰਾਪਤ ਕੀਤੇ ਜਾਣ ਦੀ ਇੱਕ ਵੀ ਰਸੀਦ ਆ ਜਿਹੜੀ ਦਿਖਾ ਦੇਣ। ਇਹ ਤਾਂ ਅੱਜ ਤੋਂ ਸਾਲ ਪਹਿਲਾਂ ਵੀ ਉਹਨਾਂ ਨੇ ਕੀਤੀ ਸੀ, ਇਸ ਲੋਕ ਇਸ ਚੀਜ਼ ਦਾ ਫੈਸਲਾ ਲੋਕਾਂ ਨੇ ਬਠਿੰਡੇ ਵਾਲਿਆਂ ਨੇ ਵੀ ਦੱਸਤਾ ਔਰ ਪੰਜਾਬ ਦੇ ਲੋਕਾਂ ਨੇ ਵੀ ਦੱਸਤਾ। ਛੱਡੋ ਬਠਿੰਡੇ ਵਾਲਾ ਫੈਸਲਾ, ਕਿਉਂ ਨਹੀਂ, ਕਿਉਂ ਦੱਸੋ ਸਸਪੈਂਸ਼ਨ ਆਰਡਰ, ਰਾਜਨੀਤੀ ਦੇ ਵਿੱਚ, ਸਸਪੈਂਸ਼ਨ ਆਰਡਰ ਦੀ ਦੇ ਵਿੱਚ, ਸਸਪੈਂਸ਼ਨ ਆਰਡਰ ਦੀ ਜਿਹੜੀ ਰਸੀਦ ਮੰਗੀ ਗਈ ਹੈ, ਇਸ ਦਾ ਕੋਈ ਜਵਾਬ ਹੈ ਤੁਹਾਡੇ ਕੋਲੇ? ਸਸਪੈਂਸ਼ਨ ਆਰਡਰ ਦੀ, ਹਾਂ, ਅਸੀਂ ਉਹਨੂੰ ਸਸਪੈਂਡ ਕੀਤਾ ਤੇ ਰਸੀਦ ਮੰਗ ਰਹੇ, ਮਿਸਟਰ ਖਹਿਰਾ ਰਸੀਦ ਮੰਗ ਰਹੇ ਆ, ਪ੍ਰੈਸ ਰਿਲੀਜ਼ ਪਈ ਉਹਨਾਂ ਦੀ ਕੀਤਾ ਹੈ, ਇਸ ਨੂੰ ਅਸੀਂ ਪਾਰਟੀ ਚੋਂ ਨਹੀਂ ਕੱਢਿਆ, ਪਾਰਟੀ ਤੋਂ ਸਸਪੈਂਡ ਕੀਤਾ, ਗਲਤ ਕੋਡ ਕਰ ਰਹੇ ਹੋ ਤੁਸੀਂ। ਦੱਸੋ ਕਦੋਂ ਅਸੀਂ ਪਾਰਟੀ, ਇਹਨਾਂ ਨੇ ਲਿਖਿਆ ਖਹਿਰਾ ਨੇ ਕੇਜਰੀਵਾਲ ਚੁਣੌਤੀ ਦਿੱਤੀ ਕਿ ਉਹਨਾਂ ਨੂੰ ਸਸਪੈਂਸ਼ਨ ਆਰਡਰ ਪ੍ਰਾਪਤ ਕੀਤੇ ਜਾਣ ਦੀ ਇੱਕ ਵੀ ਰਸੀਦ ਦਿਖਾ ਦੇਣ। ਖਹਿਰਾ ਨੇ ਕਿਹਾ ਕਿ ਹੁਣ ਕੇਜਰੀਵਾਲ ਖਹਿਰਾ ਸਾਹਿਬ ਨੂੰ ਤਾਂ ਖੈਰ ਸਪੀਕਰ ਦਾ ਭੇਜਿਆ ਹੋਇਆ ਨੋਟਿਸ ਵੀ ਨਹੀਂ ਮਿਲਦਾ ਸੀ, ਸਾਡੀ ਰਸੀਦ ਦੇ ਕੋਲ ਇਹਦੇ ਕੋਲ ਕਿੱਥੋਂ ਆਉਣੀ ਹੈ? ਮੈਂ ਉਸ ਚੀਜ਼ ਦਾ ਯਾਨੀ ਕਿ ਜਵਾਬ ਨਹੀਂ ਦੇ ਸਕਦਾ, ਸਾਡੇ ਕੋਲ ਹੈਗੀ ਹੈ ਉਸ ਚੀਜ਼ ਦਾ। ਔਰ ਜਿੱਥੋਂ ਤੱਕ ਪਾਰਟੀ ਦਾ ਕੱਢਣ ਦਾ ਸੰਬੰਧ, ਇਹ ਵੀ ਲਿਖ ਰਹੇ ਪ੍ਰੈਸ ਨੋਟ ਦੇ ਵਿੱਚ, ਪਾਰਟੀ ਨੇ ਉਹਨੂੰ ਕੱਢਿਆ ਨਹੀਂ ਸੀ, ਸਸਪੈਂਡ ਕੀਤਾ ਸੀ, ਠੀਕ ਹੈ ਨਾ? ਔਰ ਇਹਨਾਂ ਸਸਪੈਂਡ ਹੀ ਹੈ, ਸਸਪੈਂਡਡ ਹੈ, ਲੇਕਿਨ ਐਂਟੀ ਡਿਫੈਕਸ਼ਨ ਲਾ ਇਹਨਾਂ ਤੇ ਲਾਗੂ ਹੁੰਦਾ ਜਦੋਂ ਨਵੀਂ ਪਾਰਟੀ ਬਣਾ ਕੇ ਇਲੈਕਸ਼ਨ ਲੜ ਲਿਆ, ਅੰਨਿਆਂ ਨੂੰ ਵੀ ਸਾਹਮਣੇ ਨਜ਼ਰ ਆ ਰਿਹਾ, ਉਹਦੇ ਲਈ ਕਿਹੜੇ ਸਬੂਤ ਦੀ ਜ਼ਰੂਰਤ ਹੈਗੀ ਹੈ? ਫਿਰ ਅਸੀਂ ਕਿਉਂ ਨਾ ਇਹ ਗੱਲ ਕਹੀਏ ਕਿ ਕਾਂਗਰਸ ਨੇ ਮਿਲੀ ਭੁਗਤ ਦੇ ਨਾਲ ਇਹਦਾ ਯਾਨੀ ਕਿ ਉਹ ਜਿਹੜਾ ਕਰਜ਼ਾ ਮੋੜ ਰਹੇ ਨੇ ਕਿ ਉਹ ਕਿਸ ਨੇ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ? ਸਪੀਕਰ ਤੋਂ ਹੁਣ ਤੁਸੀਂ ਕਾਂਗਰਸ ਤੇ ਆ ਗਏ, ਠੀਕ ਹੈ ਨੀਲਗਰ ਸਾਹਿਬ ਠੀਕ ਹੈ। ਹਾਂਜੀ ਪ੍ਰਸਮਜੀਤ ਸਿੰਘ, ਅਸਲੀ ਮੁੱਦਾ ਇਹ ਹੈ ਕਿ ਹਰ ਕੋਈ ਚਾਹੁੰਦਾ ਜਿਹੜਾ ਨਹੀਂ ਕੇਜਰੀਵਾਲ ਨੂੰ ਪਸੰਦ ਕਰਦਾ ਵੀ ਸਾਨੂੰ ਪਾਰਟੀ ਕੱਢ ਕੇ ਪਰਾਂ ਬਾਹਰ ਮਾਰੇ। ਉਹਦੇ ਨਾਲ ਕੀ ਹੁੰਦਾ, ਉਹਨਾਂ ਦਾ ਟਨਿਓਰ ਬਚਿਆ ਰਹਿੰਦਾ ਅਤੇ ਐਂਟੀ ਡਿਫੈਕਸ਼ਨ ਲਾਅ ਲਾਗੂ ਨਹੀਂ ਹੁੰਦਾ। ਗਾਂਧੀ ਜੀ ਨੇ ਵੀ ਬੜੀਆਂ ਹੀ ਹੁੱਜਾਂ ਮਾਰੀਆਂ ਕੇਜਰੀਵਾਲ ਨੂੰ, ਓਏ ਤੋਏ ਬਹੁਤ ਕਿਹਾ ਕਿ ਗੇਮ ਦੋਨੋਂ ਪਾਸੇ ਹੋ ਰਹੀ ਹੈ, ਬਿਲਕੁਲ ਨਹੀਂ ਗੇਮ, ਆਮ ਆਦਮੀ ਪਾਰਟੀ ਵੀ ਕਰ ਰਹੀ ਹੈ, ਮਿਸਟਰ ਖਹਿਰਾ ਵੀ ਕਰਦੇ ਪਏ। ਮੈਂ ਦੱਸੀ ਤੇ ਜਾਣਾ ਤੁਹਾਡੇ ਸਾਹਮਣੇ, ਮੈਂ ਕੋਈ ਲੋਕੇ ਥੋੜੀ ਗੱਲ ਕਹਿ ਰਿਹਾ। ਉਹਨਾਂ ਨੇ ਬੜੀਆਂ ਹੁੱਜਾਂ ਮਾਰੀਆਂ ਬਹੁਤ ਕਿ ਇਹਨੂੰ ਇਨਡਿਸਿਪਲਿਨ ਕਰਾਰ ਕਰਕੇ ਤੇ ਬਾਹਰ ਕੱਢ ਦੇਣ। ਉਹਨਾਂ ਨੇ 5 ਸਾਲ ਸਸਪੈਂਡ ਰੱਖਿਆ, ਕੋਈ ਐਕਸ਼ਨ ਨਹੀਂ ਲਿਆ। ਜੋ ਉਹਨਾਂ ਦੇ ਉੱਤੇ ਉਹਨਾਂ ਨੇ ਦੋਸ਼ ਲਾਇਆ ਸੀ ਪਾਰਟੀ ਨੇ, ਉਹਨਾਂ ਨੇ ਉਹਦਾ ਉਸੇ ਵੇਲੇ ਜਵਾਬ ਦੇ ਦਿੱਤਾ, ਮਗਰੋਂ ਕੋਈ ਗੱਲ ਨਹੀਂ। ਇਹ ਤਾਂ ਪਾਰਟੀ ਦੀ ਵੀ ਬੇਈਮਾਨੀ ਆ ਨਾ ਕਿ ਤੁਸੀਂ ਉਹਨਾਂ ਦੇ ਨਾ ਐਕਸ਼ਨ ਲੈਂਦੇ ਆ, ਨਾ ਬਾਹਰ ਕੱਢਦੇ ਆ, ਨਾ ਅੰਦਰ ਰੱਖਦੇ ਆ, ਨਾ ਉਹਨਾਂ ਨੂੰ ਬਹਾਲੇ ਸਸਪੈਂਡ। 5 ਸਾਲ ਕੋਈ ਸਸਪੈਂਡ ਰਹਿੰਦਾ ਹੁੰਦਾ ਕਿਹੜੀ ਆਮ ਬਾਤ? ਇਸੇ ਤਰੀਕੇ ਨਾਲ ਹੁਣ ਇਹ ਉਸੇ ਟਰੈਕ 'ਤੇ ਆ ਗਏ, ਸਸਪੈਂਡ ਰਹਿਣਗੇ। ਸਸਪੈਂਡ ਰੱਖਣ ਦਾ ਇਹਨਾਂ ਨੂੰ ਵੀ ਫਾਇਦਾ ਕਿਉਂਕਿ MLA ਇਹਨਾਂ ਦਾ ਹੀ ਗਿਣਿਆ ਜਾਊਗਾ, ਇਸ ਕਰਕੇ ਉਹ ਨੰਬਰ ਬਚਿਆ ਰਹੂਗਾ। ਮੇਰਾ ਇੱਕ ਸਵਾਲ ਇੱਥੇ ਜ਼ਰੂਰ ਨਾਲ KP ਸਿੰਘ ਜੀ ਹੈ, ਜਿਸ ਮਕਸਦ ਲਈ ਇਹ ਖਹਿਰਾ ਸਾਹਿਬ ਨੇ ਹਾ ਦਾ ਨਾਰਾ ਮਾਰਿਆ ਸੀ ਔਰ ਬਗਾਵਤ ਕੀਤੀ ਸੀ ਕਿ ਸਾਨੂੰ ਆਟੋਨਮੀ ਚਾਹੀਦੀ, ਜਿਹੜੀ ਬਠਿੰਡਾ ਜਾ ਕੇ ਰੈਲੀ, ਖੁਦ ਮੁਖਤਿਆਰੀ ਚਾਹੀਦੀ ਹੈ, ਔਰ ਉਹ ਖੁਦ ਮੁਖਤਿਆਰੀ ਜਿਹੜੀ ਹੈ ਉਹ ਉੱਥੇ ਆਪਣੇ ਕਾਰਡ ਬਿਲਕੁਲ, ਦੇਖੋ ਮੁੱਦਾ ਠੀਕ ਹੈਗਾ, ਆ ਜਿਹੜੇ ਜਿੰਨੇ ਦੋਸ਼ ਲਾਏ ਆ ਕਿ ਕੇਜਰੀਵਾਲ ਤਾਨਾ ਛਾਇਆ, ਕਿ ਜੀ ਕੇਜਰੀਵਾਲ ਪਕੌੜਾ, ਕੇਜਰੀਵਾਲ ਨੇ ਬੁਝ ਦਿੱਲੀ ਦਿਖਾ ਲਈ, ਇਹ ਜੇ ਵੋ, ਚਲੋ ਕੁਛ ਦੋਸ਼ ਬੰਦਾ ਉਸ ਹਾਲਾਤਾਂ ਦੇ ਵਿੱਚ ਜ਼ਿਆਦਾ ਵੀ ਲਾ ਦਿੰਦਾ, ਪਰ ਇਹ ਗੱਲ ਠੀਕ ਹੈਗੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ, ਜੋ ਇਹਨਾਂ ਨੇ ਉਮੀਦਾਂ, ਜੋ ਇਹਨਾਂ ਨੇ ਵਿਕਲਪ ਦੀ ਰਾਜਨੀਤੀ ਇੱਥੇ ਲਾਗੂ ਕਰਨ ਦੀ, ਸਵਰਾਜ ਦੀ ਕੋਸ਼ਿਸ਼ ਲੋਕਾਂ ਨੂੰ ਭਰੋਸਾ ਦਿੱਤਾ ਸੀ, ਉਹਦੇ ਤੋਂ ਕੋਹਾਂ ਦੂਰ ਆ। ਅਤੇ ਜੇ ਇਹੀ ਹੈ, ਇੱਕ ਪਾਸੜਾ ਹੀ ਚੱਲਣਾ, ਤਾਨਾਸ਼ਾਹ ਵਾਂਗੂ ਹੀ ਬਿਹੇਵ ਕਰਨਾ ਕੇਜਰੀਵਾਲ ਨੇ, ਅਤੇ ਇਹਨਾਂ ਦਾ ਮੁੱਦਾ ਗਲਤ ਨਹੀਂ ਸੀਗਾ ਖਹਿਰੇ ਸਾਹਿਬ? ਖਹਿਰੇ ਉਹਨਾਂ ਨੇ ਆਪਣੇ ਪੱਤੇ ਬਿਲਕੁਲ ਗਲਤ ਖੇਡ ਗਏ, ਔਰ
जो इल्जाम बेबुनियाद लाए उन्हां तों बचिया नहीं जा सकता सी। इसलिए केजरीवाल साहब नूं पता सीगा कि डेफेमेशन केस च सज़ा होनी होनी है, इल्जाम बहुत झूठे ला बैठे सी, सबूत कोई है नहीं सी, इसलिए उन्हां नूं माफ़ी मांग के जान छड़ा के भजना पिया। हुण रही गल खहिरा साहब दी, खहिरा साहब दी भी नैतिकता हुण कित्थे रह गई? जो खहिरा साहब ने गल्लां कीतियां की आ जो पूरियां हो गईयां जिहड़ियां उन्होंने अस्तीफा वापस ले लिया, की हुण आम आदमी पार्टी दा पंजाब यूनिट है जिहड़ा खुदमुख्तियार हो गया? दूजे पासे आम आदमी पार्टी एक गल मान सकदे हो इस मंच ते, जे सुखपाल सिंह खहिरा बठिंडा ना खड़े होंदे तां अकाली दल शायद ओह सीट हार दिंदा? मैं बिल्कुल भी नहीं इस गल नूं मन्नण नूं तैयार कि सुखपाल सिंह खहिरा ने उत्थे कोई अकाली दल नूं बचाया या समां दी जे ना खड़दे शायद अकाली दल दी लीड होर वी 50-60 सुखपाल सिंह खहिरा लै गए उत्थे। सुखपाल सिंह खहिरा ने उत्थे फिर धर्म दी झूठी सियासत कीती, जा के पिंडां च लोकां नूं वर्ग लाया जिहदे चों कामयाब नहीं होए, अपनी जमानत जब्त करा के उह वापस आए। जिन्ना उस टाइम ते, मैं फिर दोबारा कहना कि चाहे उह सुखपाल सिंह खहिरा चाहे आम आदमी पार्टी है, ਧਰਮ ਦੀ ਚਾਹੇ ਕਾਂਗਰਸ ਪਾਰਟੀ ਹੈ, ਧਰਮ ਦੀ ਤੇ ਝੂਠ ਦੀ ਸਿਆਸਤ ਦੇ ਜ਼ਰੀਏ ਤੁਸੀਂ ਧਰਮ ਦੀ ਸਿਆਸਤ ਨਹੀਂ, ਤੁਸੀਂ ਨਹੀਂ ਕਰਦੇ ਧਰਮ ਦੀ ਸਿਆਸਤ? ਅਸੀਂ ਧਰਮ ਦੀ ਸਿਆਸਤ ਨਹੀਂ ਕਰਦੇ, ਅਸੀਂ ਮੁੱਦਿਆਂ ਦੀ ਸਿਆਸਤ ਕਰਦੇ। ਚਲੋ ਇਹ ਗੱਲ ਨਹੀਂ ਕੋਈ ਮੰਨੂਗਾ। ਦਰਅਸਲ ਮੈਂ ਤੁਹਾਨੂੰ ਟਾਈਮ ਨਹੀਂ ਦੇ ਸਕਦਾ, ਮੈਂ ਬ੍ਰੇਕ ਲੈਣੀ ਹੈ, ਬ੍ਰੇਕ ਲੈ ਲਵਾਂ, ਇੱਕ ਬ੍ਰੇਕ ਤੋਂ ਬਾਅਦ ਵਾਪਸ ਆਊਂਗਾ। ਕੋਈ ਨਾ ਕੋਈ ਸਿਆਸੀ ਖੇਡ ਤਾਂ ਕੋਈ ਨਾ ਕੋਈ ਖੇਡਦਾ ਪਿਆ ਹੈਗਾ, ਪਰ ਸਭ ਦੇ ਵਿਚਾਲੇ ਸਵਾਲ ਇਹ ਹੈਗਾ ਕਿ ਆਮ ਲੋਕ ਆ ਜਿਹੜੇ ਵੋਟਰ ਹੈਗੇ ਜਿਨ੍ਹਾਂ ਦੇ ਕੋਲ ਜਾ ਕੇ ਵੱਡੀਆਂ ਵੱਡੀਆਂ ਰੈਲੀਆਂ ਹੁੰਦੀਆਂ, ਜਿਨ੍ਹਾਂ ਕੋਲ ਜਾ ਕੇ ਵੱਡੇ ਵੱਡੇ ਭਰੋਸੇ ਦਵਾਏ ਜਾਂਦੇ ਹੈਗੇ ਆ, ਉਹਨਾਂ ਦਾ ਕੀ ਬਣੂਗਾ? ਬਠਿੰਡੇ ਗਏ, ਬਠਿੰਡੇ ਦੇ ਲੋਕਾਂ ਨੂੰ ਭਰੋਸਾ ਦਵਾ ਦਿੱਤਾ ਗਿਆ, ਪਲਾਤੇ ਲੋਕਾਂ ਨੂੰ ਛੱਡ ਦਿੱਤਾ ਗਿਆ, ਹੁਣ ਕਹਿੰਦੇ ਪਲਾਤੇ ਲੋਕਾਂ ਕਰਕੇ ਵਾਪਸ ਆ ਗਿਆ ਹਾਂ। ਬਹੁਤ ਸਾਰੇ ਸਵਾਲ ਹੈ ਕਿ ਪਲਾਤੇ ਲੋਕਾਂ ਕਰਕੇ ਵਾਪਸ ਆਏ ਹਾਂ ਜਾਂ ਆਪਦੇ ਕਰਕੇ ਵਾਪਸ ਆਏ ਹਾਂ ਜਾਂ ਤੁਹਾਨੂੰ ਵਾਪਸ ਲਿਆਂਦਾ ਜਾ ਰਿਹਾ ਹੈਗਾ। ਬਹੁਤ ਸਾਰੇ ਇਹੋ ਜਿਹੇ ਸਵਾਲ ਹੈਗੇ, ਆਖਰੀ ਹਿੱਸੇ ਵਿੱਚ ਹੋਵਾਂਗੇ, ਹੋਰ ਸਵਾਲ ਹੋਣਗੇ। ਚਲੋ ਤੁਹਾਡੇ ਕੋਲ ਪੁੱਛਣਾ, ਸੁਖਪਾਲ ਸਿੰਘ ਖਹਿਰਾ ਦੀ ਅਸਤੀਫਾ ਵਾਪਸੀ ਨਾਲ ਕਿਹੜੀ ਸਿਆਸਤ ਬੇਨਕਾਬ ਹੋਈ ਹੈ? ਮਿੱਟਾ ਸਾਹਿਬ, ਸਾਰੀਆਂ ਹੀ ਪਾਰਟੀਆਂ, ਮੈਂ ਆ ਰਿਹਾ ਬੇਟਾ ਸਾਹਿਬ, ਸਾਰੀਆਂ ਹੀ ਪਾਰਟੀਆਂ ਨੇ ਆਪਦੀ ਰਣਨੀਤੀ ਦੇ ਤਹਿਤ ਸਭ ਕੁਝ ਕੀਤਾ ਹੈਗਾ ਅਤੇ ਉਹਦੇ ਵਿੱਚ ਸੁਖਪਾਲ ਸਿੰਘ ਖਹਿਰਾ ਬਚਦੇ ਗਏ। ਹਾਲਾਂਕਿ ਕਾਂਗਰਸ ਇਹ ਵਾਰ ਵਾਰ ਕਹਿੰਦੀ ਹੈ ਕਿ ਸੁਖਪਾਲ ਸਿੰਘ ਖਹਿਰਾ ਮੌਕਾ ਪ੍ਰਸਤ ਹੈ, ਪਰ ਇਸ ਪੂਰੇ ਮਾਮਲੇ ਦੇ ਵਿੱਚ ਤੁਸੀਂ ਮੌਕਾ ਪ੍ਰਸਤੀ ਨਜ਼ਰ ਆ ਰਹੇ ਹੋ ਕਿ LOP ਇਹਨਾਂ ਦਾ ਨਾ ਬਦਲ ਜਾਵੇ, LOP ਇਹ ਜ਼ਿਆਦਾ ਸੂਟ ਕਰਦੇ ਤੁਹਾਨੂੰ? ਕਿ ਸੁਖਪਾਲ ਸਿੰਘ ਖਹਿਰਾ LOP ਸੀ ਜਦੋਂ ਉਹ ਤੁਹਾਨੂੰ ਸੂਟ ਨਹੀਂ ਕਰਦੇ ਸੀਗੇ, ਹੁਣ ਜਿਹੜੇ LOP ਹੈਗੇ ਤੁਹਾਨੂੰ ਸੂਟ ਕਰਦੇ ਆ, ਇਹ ਆਮ ਹਲਕਿਆਂ ਦੇ ਵਿੱਚ ਚਰਚਾ ਹੈਗੀ ਆ? देखो गल ये है कि वो कहते हैं ना, हम आहा भी भरते हैं तो हो जाते हैं बदनाम, वो कत्ल भी करते हैं तो चर्चा नहीं होता। ये केजे काम करी जा रहे हैं अकाली दल वाले, केजे आम आदमी पार्टी वाले, और हर गल का अखीर जड़ा है वो साढ़े ते लिया सिट दे। तुसी आ परिया के कत्ल किया? मैं दसदा, मैं तुहाडे शेर दा, तेरे तुहाडे शेर दे हवाला लै शेर दियां अगों व्याख्या करना चाहुंदा। देखो गल ये है कि तुसी देखो कि लोग जड़े ने जदों आ गल सुनते ने, अकाली दल वालों इक्को गल की आवाज़ आ जाती है कि जी आम आदमी पार्टी या सुखपाल सिंह खहिरा कांग्रेस की बी टीम है। जदों आम आदमी पार्टी जी है वह आवाज़ कटती, कह दें अकाली दल तो कांग्रेस मिले हुए ने। तुसी देखो कि हासोहीने जे बयान जड़े है वो ये जड़े लोगों के जाते हैं, और उन्होंने तो यही स्नेहा लगता है कि ये किन्नी इमच्योर, क्योंकि कांग्रेस ने हमेशा परपक गल की है, परपक राजनीति की है, कदे भी जड़ा है इस तरह के जड़े जिसनों आप देख लो इस तरह का होछापन, जिस तरह से कोई विजन नहीं है, जिस तरह की कोई रणनीति नहीं है। शेर सुनाया, मैंने एक शेर याद है, कहते मिलके बैठे भी और कोई बात ना हो, खुदा करे कभी ऐसी मुलाकात ना हो। हाँ जी माली साहब, इन्हों की मिल के बहते भी है, गल भी नहीं करते, तो फिर सवाल चकते है, कहते लोगों के चर्चा यहोजी चल रही हैगी कि असं मिल के खेडते पे नहीं। असल जो सियासत के गलत संकल्प ठल दो ना जी, वो व्याख्या नहीं फिर कोई होंगी। जो मिलने की गल आ, जो तुहाडियां नीतियां पालसियां प्रोग्राम पहुंचा मिलदियां होण, उदों तुसीं मिलो, एक दूजे नाल मुलाकात करो ना करो, उदों तुसीं मिल जांदे हो। केजरीवाल आ जिहड़ा उहने नवां सुपना सिरजिया सी, उहदे अनुसार पंजाब दे विच नवीं सियासत, नवीं नीतियां पालसियां लिआउण तों उह भज्जिया। उहने सिर्फ इही प्रचार करता वी मिले होए ने जी, मिले होए ने जी, मिले होए ने। फिर वी बादल साहब ने टैलीफोन कीता राजे नूं वी मैं हर रिहा तूं इत्थे आ जा, फलाने ने उहनूं टैलीफोन कीता वी उहनूं उत्थे भेज दे, ਜਿਵੇਂ ਉਹ ਕੋਲੇ ਬੈਠੇ ਟੈਲੀਫੋਨ ਸੁਣਦਾ ਹੁੰਦਾ। ਨੀਤੀ ਦੇ ਸਵਾਲਾਂ ਨੂੰ, ਸਿਧਾਂਤ ਦੇ ਸਵਾਲਾਂ ਨੂੰ ਜਦੋਂ ਵਿਅਕਤੀਗਤ ਮੁਲਾਕਾਤਾਂ ਨਾਲ ਤੁਸੀਂ ਜੋੜ ਦਿਓ, ਤੁਸੀਂ ਇਹ ਦੱਸੀ ਜਾਵੋ ਵੀ ਫਲਾਨੇ ਕਮਰੇ 'ਤੇ ਫਲਾਨੇ, ਯਾਰ ਸਿਆਸਤਦਾਨ ਨੇ, ਮੈਂ ਤਾਂ ਕਹਿੰਦਾ ਇਹਨਾਂ ਦਾ ਮੇਲ ਜੋਲ ਹੁੰਦੇ ਰਹਿਣਾ ਚਾਹੀਦਾ, ਇੱਕ ਦੂਜੇ ਨਾਲ ਮਿਲਦੇ ਰਹਿਣਾ ਚਾਹੀਦਾ, ਇੱਕ ਦੂਜੇ ਨਾਲ ਮਿਲਣਾ ਜਿਹੜਾ, ਜੇ ਤੁਸੀਂ ਜੇ ਤੁਸੀਂ ਆਪਣੇ ਅਸੂਲ ਜਾਂ ਸਿਧਾਂਤ 'ਤੇ ਕਾਇਮ ਹੋ, ਮੇਲ ਜੋਲ ਕੋਈ ਮਾੜਾ ਨਹੀਂ। ਮਾੜੀ ਗੱਲ ਆ ਨੀਤੀਆਂ ਪਾਲਸੀਆਂ ਦੀ ਸਾਂਝ, ਇਹ ਤਾਂ ਨਾ ਆਮ ਆਦਮੀ ਪਾਰਟੀ ਨੇ ਫੋਕਸ ਕੀਤਾ, ਨਾ ਇਹ ਫੋਕਸ ਕਰ ਰਹੇ ਨੇ। ਮੈਂ ਕਹਿੰਦਾ ਕਾਂਗਰਸ ਅਤੇ ਅਕਾਲੀ ਦਲ ਮਿਲੇ ਹੋਏ ਨੇ, ਕਿਉਂਕਿ ਕਾਂਗਰਸ ਆ ਜਿਹੜੀ ਅਕਾਲੀ ਦਲ ਦੀਆਂ ਨੀਤੀਆਂ ਪਾਲਸੀਆਂ ਨੂੰ ਸਾਰੇ ਸ਼ੋਭਿਆਂ 'ਤੇ ਬਿਨਾਂ ਕੰਨੇ ਬਿੰਦੀ ਮਿਲਾ ਰਹੀ ਆ। ਦੂਜਾ ਮੈਂ ਇਹ ਵੀ ਕਹਿੰਦਾ
आम आदमी पार्टी को पंजाब का कोई बदल नहीं, पंजाब के बुनियादी हकों तो हकों बारे वो हाँ नहीं मार रही। तीजी गल मैं कहना भी जो सुपना एक सिरजिया से मरिया, तीजे बदल लई पंजाबियों एक नवे सुपना सिरजन की लोड़ा ਜਾ ਜਿਹੜੇ ਸੁਪਨੇ ਹੁਣ ਤੀਜੇ ਹੁਣ ਜਿਹੜਾ ਤੀਜਾ ਸੁਪਨਾ ਹੈਗਾ ਤੀਜੇ ਬਲ ਦਾ ਸੁਪਨਾ ਹੈ ਪੰਜਾਬੀ ਸੈਫਟ ਕਰ ਲੈਣਗੇ ਨਹੀਂ ਨਹੀਂ ਪੰਜਾਬੀ ਦਾ ਬਾਅਦ ਕਰੇ ਸਾਡੇ ਧੋਖਾ ਹੋ ਰਿਹਾ ਮੇਰੀ ਗੱਲ ਸੁਣੋ ਵਾਰ ਵਾਰ ਧੋਖਾ ਹੋਇਆ ਕਿਉਂ ਧੋਖਾ ਹੁੰਦਾ ਜਦੋਂ ਬੰਦੇ ਦੇ ਬੰਦੇ ਬਣਦੇ ਆਪਾਂ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ ਜਦੋਂ ਬੰਦੇ ਦੇ ਬੰਦੇ ਬਣੋਗੇ ਉਦੋਂ ਧੋਖਾ ਹੋਊ ਜਦੋਂ ਚਿਹਰੇ ਦੀ ਸਿਆਸਤ ਨਹੀਂ ਹੋਣੀ ਚਾਹੀਦੀ ਨੀਤੀਆਂ ਪਾਲਸੀਆਂ ਦੀ ਸਿਆਸਤ ਹੋਊ ਜੇ ਕੇਜਰੀਵਾਲ ਪੰਜਾਬ ਦੇ ਪਾਣੀਆਂ ਦੇ ਪੰਜਾਬ 'ਚ ਡਟ ਕੇ ਸਟੈਂਡ ਨਹੀਂ ਲੈਂਦਾ ਤੁਸੀਂ ਕੀ ਭਰੋਸਾ ਕਰ ਲਓਗੇ ਜੀ ਉੱਥੇ ਜੇ ਤੁਸੀਂ ਦਿੱਲੀ ਤੋਂ ਜਿਵੇਂ ਚਲਾ ਰਹੇ ਨੇ ਮੈਂ ਅੱਜ ਤੱਕ ਕਹਿੰਦਾ ਦਾਅਵੇ ਨਾਲ ਕਹਿੰਦਾ ਆਮ ਆਦਮੀ ਪਾਰਟੀ ਦੱਸੇ ਪੰਜਾਬ ਸੰਬੰਧੀ ਇੱਕ ਵੀ ਫੈਸਲਾ ਉਹਨੇ ਆਪਣੇ ਸੰਵਿਧਾਨ ਅਨੁਸਾਰ ਕੀਤਾ ਹੋਵੇ ਅੱਜ ਤੱਕ ਜਿਹੜੀ ਜਥੇਬੰਦਕ ਢਾਂਚਾ ਨਹੀਂ ਪਾਰਟੀ ਬਣਾ ਸਕੀ ਜਿਹੜੀ ਇੱਕ ਬੰਦੇ ਦੇ ਆਧਾਰ ਤੇ ਭਾਵਨਾਵਾਂ ਨੂੰ ਭੜਕ ਉਹ ਗਰੰਟਡ ਲੈਂਦੀ ਸੀ ਨਾ ਪੰਜਾਬ ਨੂੰ ਵੀ ਸਾਡੇ ਨਾਲ ਆ ਲੋਕਾਂ ਨੇ ਫੈਸਲਾ ਕਰ ਲਿਆ ਵੀ ਆਹ ਬੰਦੇ ਦੀ ਥਾਂ ਰਾਜਾ ਠੀਕ ਆ ਨੀਲਗਰ ਸਾਹਿਬ ਤੁਸੀਂ ਇੱਕ ਜਥੇਬੰਦਕ ਢਾਂਚਾ ਨਹੀਂ ਬਣਾ ਸਕੇ ਮੈਨੂੰ ਤਾਂ ਨਾ ਹਾਸੀ ਆਉਂਦੀ ਹੈ ਯਾਨੀ ਕਿ ਇੰਨੇ ਸੀਨੀਅਰ ਯਾਨੀ ਕਿ ਜਿਨ੍ਹਾਂ ਦਾ ਇੰਨਾ ਰਾਜਨੀਤਿਕ ਤਜਰਬਾ ਵੀ ਹੈਗਾ ਔਰ ਸਮਾਜਿਕ ਤਜਰਬਾ ਵੀ ਹੈਗਾ ਮਾਲਵਿੰਦਰ ਮਾਲੀ ਜੀ ਜਿਸ ਤਰੀਕੇ ਨਾਲ ਇਹ ਗੱਲਾਂ ਕਰਦੇ ਆ ਇਹ ਗੱਲਾਂ ਇਹ ਕਰਨੀਆਂ ਚਾਹ ਰਹੇ ਆ ਕਿ ਇਹ ਜਿੱਦਾਂ ਯਾਨੀ ਕਿ ਆਮ ਆਦਮੀ ਪਾਰਟੀ ਨਾਲੋਂ ਕਾਂਗਰਸ ਜਾਂ ਅਕਾਲੀ ਦਲ ਬਿਹਤਰ ਹੁੰਦਾ ਆ ਐਟਲੀਸਟ ਸਾਡੇ ਕੋਲ ਇੱਕ ਥਾਂ 'ਤੇ ਸਰਕਾਰ ਆ ਜਿੱਥੇ ਅਸੀਂ ਉੱਥੇ ਆਪਣਾ ਇੱਕ ਮਾਡਲ ਪੇਸ਼ ਕਰ ਸਕਦੇ ਹਾਂ ਦਿੱਲੀ ਇਹ ਮੰਨਦੇ ਹਾਂ ਅਸੀਂ ਕਿ ਕੇਜਰੀਵਾਲ ਜਿੱਦੀ ਹੈ ਮੰਨ ਲਿਆ ਡਿਕਟੇਟਰ ਹੈ ਮੰਨ ਲਿਆ ਪਰ ਕੀ ਜਿੱਥੇ ਉਹਦੀ ਸਰਕਾਰ ਹੈ ਉਸਨੇ ਲੋਕਾਂ ਲਈ ਜੋ ਆਮ ਲੋਕਾਂ ਦੀ ਮੈਂ ਆਮ ਲੋਕਾਂ ਦੀ ਗੱਲ ਕਰਦੇ ਮੈਂ ਧਨਾਡਾਂ ਦੀ ਗੱਲ ਨਹੀਂ ਕਰ ਰਿਹਾ ਆਮ ਲੋਕਾਂ ਨੂੰ ਜਿਨ੍ਹਾਂ ਚੀਜ਼ਾਂ ਦੀ ਬੁਨਿਆਦੀ ਜ਼ਰੂਰਤ ਹੈ ਅਤੇ ਜਿਹਦੇ ਲਈ ਹਮੇਸ਼ਾ ਅਸੀਂ ਲੋਕ ਲੜਦੇ ਰਹੇ ਹਾਂ ਉਹ ਉਸਨੇ ਪੂਰੀਆਂ ਕੀਤੀਆਂ ਕਿ ਨਹੀਂ ਕੀਤੀਆਂ ਉਸਨੇ ਐਜੂਕੇਸ਼ਨ ਦਾ ਸਿਸਟਮ ਸੁਧਾਰਿਆ ਨਹੀਂ ਸੁਧਾਰਿਆ ਹੈਲਥ ਦਾ ਸਿਸਟਮ ਸੁਧਾਰਿਆ ਨਹੀਂ ਸੁਧਾਰਿਆ ਪਾਣੀ ਦਾ ਸਿਸਟਮ ਸੁਧਾਰਿਆ ਨਹੀਂ ਸੁਧਾਰਿਆ ਬਿਜਲੀ ਦਾ ਸਿਸਟਮ ਸੁਧਾਰਿਆ ਜਾਂ ਨਹੀਂ ਸੁਧਾਰਿਆ ਤੁਸੀਂ ਉਸ ਦੇ ਉੱਤੇ ਗੱਲ ਕਰੋ ਤੁਸੀਂ ਗੱਲ ਕਰ ਰਹੇ ਹੋ ਇਹਦਾ ਮਤਲਬ ਤੁਸੀਂ ਗੱਲ ਇਹ ਕਰ ਰਹੇ ਹੋ ਇਹਦਾ ਮਤਲਬ ਇਹ ਹੈ ਮਾਲੀ ਸਾਹਿਬ ਜਿਹੜੇ ਹੈਗੇ ਨਾ ਉਹ ਸਾਰਿਆਂ ਨੂੰ ਯਾਨੀ ਕਿ ਇੱਕੋ ਦੇਖੋ ਮੇਰਾ ਤਾਂ ਕਰੈਕਟ ਸਵਾਲ ਆ ਵੀ ਪੰਜਾਬ ਦੇ ਵਿੱਚ ਕਾਂਗਰਸ ਤੇ ਅਕਾਲੀ ਦਲ ਦੀ ਨੀਤੀ ਪਾਲਸੀ ਇੱਕ ਆ ਦੂਜਾ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਆਪਣੇ ਸਿਧਾਂਤਾਂ ਨੂੰ ਖੋਰਾ ਲਾਇਆ ਮੈਂ ਪੰਜਾਬ ਦੀ ਗੱਲ ਕਰ ਰਿਹਾ ਪੰਜਾਬ ਬਾਰੇ ਸਵਾਲ ਕਰ ਰਿਹਾ ਦਿੱਲੀ ਨਾਲ ਮੇਰਾ ਕੋਈ ਧੱਲ ਨਹੀਂ ਕੀ ਪੰਜਾਬ ਦੇ ਲੋਕਾਂ ਨੂੰ ਐਜੂਕੇਸ਼ਨ ਨਹੀਂ ਚਾਹੀਦੀ ਕੀ ਪੰਜਾਬ ਦੇ ਲੋਕਾਂ ਨੂੰ ਨਹੀਂ ਜਿਹੜੇ ਜਥੇਬੰਦ ਢਾਂਚ ਦੀ ਗੱਲ ਕਰਦੇ ਪਏ ਆ ਲੋਕਾਂ ਨੂੰ ਪਾਣੀ ਨਹੀਂ ਚਾਹੀਦਾ ਪੰਜਾਬ ਦੇ ਲੋਕਾਂ ਨੂੰ ਉਸ ਦੇ ਕਾਬਿਲ ਤਾਂ ਬਣੋ ਤੁਸੀਂ ਦੱਸੋ ਤਾਂ ਮੈਨੂੰ ਤੁਸੀਂ ਉਸ ਦੇ ਕਾਬਿਲ ਤਾਂ ਬਣੋ ਪਹਿਲਾਂ ਪੰਜਾਬ ਦੇ ਲੋਕਾਂ ਦੀ ਪਾਣੀ ਤੇ ਬਿਜਲੀ ਮੁਫਤ ਲੈ ਕੇ ਤੁਸੀਂ ਦਿੱਲੀ ਲੁੱਟ ਕੇ ਸਾਨੂੰ ਕੌਣ ਲੈ ਗਿਆ ਤੁਸੀਂ ਪਾਣੀ ਲੁੱਟ ਕੇ ਜੋਸ਼ ਵਿੱਚ ਆ ਕੇ ਬਹੁਤ ਇੱਕ ਖਤਰਨਾਕ ਗੱਲ ਕਹਿ ਗਏ ਮੰਨ ਲਿਆ ਕਿ ਕੇਜਰੀਵਾਲ ਡਿਕਟੇਟਰ ਆ ਤੇ ਜਿੱਦੀ ਹੈਗਾ ਅਤੇ ਉਹ ਪਰ ਉਹ ਵਿਕਾਸ ਕਰ ਰਿਹਾ ਕੀ ਦੇਸ਼ ਦੇ ਵਿਕਾਸ ਲਈ ਜਾਂ ਲੋਕਾਂ ਦੇ ਵਿਕਾਸ ਲਈ ਜਿਹੜਾ ਜਿੱਦੀ ਡਿਕਟੇਟਰੀ 'ਚ ਹੋਣਾ ਜ਼ਰੂਰੀ ਹੈ ਫਿਰ ਤੁਸੀਂ ਚੀਨ ਨੂੰ ਜਾਂ ਕਮਿਊਨਿਸਟਾਂ ਨੂੰ ਕਿਉਂ ਭੰਡਦੇ ਸੀਗੇ ਸਾਰੇ ਲੋਕ ਕਿ ਉਹ ਜੇ ਉੱਥੇ ਤਾਂ ਡਿਕਟੇਟਰਸ਼ਿਪ ਆ ਡੈਮੋਕ੍ਰੇਸੀ ਨਹੀਂ ਹੈਗੀ ਇਹ ਦੋਵੇਂ ਚੀਜ਼ਾਂ ਪਿਆਰੀਆਂ ਆ ਲੋਕਾਂ ਨੂੰ ਅੰਦਰੂਨੀ ਪਾਰਟੀ ਦੀ ਜਮਹੂਰੀਅਤ ਵੀ ਚਾਹੀਦੀ ਹੈ ਜਮਹੂਰੀਅਤ ਤਾਂ ਹੋਊਗੀ ਸੁਖਪਾਲ ਸਿੰਘ ਖਹਿਰਾ ਚਾਹੁੰਦੇ ਸੀ ਕੇਜਰੀਵਾਲ ਤੇ ਫੋਕਸ ਹੋ ਜਾਵੇ ਉਹਨਾਂ ਦਾ ਅਸਤੀਫਾ ਵਾਪਸੀ ਉਹ ਤੁਸੀਂ ਫੋਕਸ ਕਰ ਦਿੱਤਾ ਪੰਜਾਬ ਦੀ ਲੀਡਰਸ਼ਿਪ ਦੇ ਬਾਰੇ ਤੁਸੀਂ ਕੁਛ ਨਹੀਂ ਬੋਲਦੇ ਪਏ ਪੰਜਾਬ ਦੀ ਸਿਆਸਤ ਬਾਰੇ ਕੁਛ ਨਹੀਂ ਬੋਲਦੇ ਪ੍ਰਸਮਜੀਤ ਸਿੰਘ ਲਾਸਟ ਪੁਆਇੰਟ ਮੈਨੂੰ ਤੁਹਾਡੇ ਚਾਹੀਦੇ ਆ ਕਿਹੜੀ ਸਿਆਸਤ ਪੰਜਾਬ ਦੇ ਵਿੱਚ ਬੇਨਕਾਬ ਹੋਈ ਹੈ ਇਹ ਅਸਤੀਫਾ ਵਾਪਸੀ ਤੇ ਮੇਰਾ ਸਵਾਲ ਇਹ ਹੈ ਨਹੀਂ ਦੇਖੋ ਜਿੱਥੋਂ ਤੱਕ ਆਮ ਆਦਮੀ ਪਾਰਟੀ ਦਾ ਹੈ ਇਹ ਗੱਲ ਠੀਕ ਕਹਿ ਰਹੇ ਆ ਮਲਵਿੰਦਰ ਮਾਲੀ ਜੀ ਕਿ ਅਜੇ ਤੱਕ ਵੀ ਕੋਈ ਉਸ ਕਿਸਮ ਦਾ ਸੋਲਿਡ ਸਟਰਕਚਰ ਨਹੀਂ ਬਣਾਇਆ ਜੋ ਵੀ ਆਪਣਾ ਦੇਖਣਾ ਤੇ ਜਾ ਕੇ ਦਿੱਲੀ ਵੱਲ ਦਿੱਲੀ ਦੇ ਦੋ ਤਿੰਨ ਬੰਦੇ ਤੇ ਜੇ ਇਸੇ ਤਰ੍ਹਾਂ ਹੀ ਕੁਝ ਕਰਨਾ ਹੈ ਤੇ ਫਿਰ ਮੋਦੀ ਕਰ ਹੀ ਰਿਹਾ ਹੈ ਡਿਸਕੁਆਲੀਫਾਈ ਸੁਪਾਲ ਸਿੰਘ ਖਹਿਰਾ ਡਿਸਕੁਆਲੀਫਾਈ ਹੋ ਸਕਦੇ ਜਾਂ ਨਹੀਂ ਨਹੀਂ ਕਰਨਗੇ ਉਹ ਕੁਝ ਨਹੀਂ ਕਰਨਾ ਉਹ ਇਸੇ ਤਰ੍ਹਾਂ ਸਟੇਟਸ ਕੋ ਚੱਲੂਗਾ ਚਲੋ ਬਹੁਤ ਧੰਨਵਾਦ ਮੇਰੇ ਸਵਾਲ ਦਾ ਜਵਾਬ ਆ ਗਿਆ ਪ੍ਰਸਮਨ ਜੀ ਸਰ ਤੁਹਾਡਾ ਬਹੁਤ ਧੰਨਵਾਦ ਨੀਲਗਰ ਆਮ ਆਦਮੀ ਪਾਰਟੀ ਤੋਂ ਨੀਲਗਰ ਤੁਹਾਡਾ ਬਹੁਤ ਧੰਨਵਾਦ ਰਿੰਪਲ ਮੀਡਾ ਤੁਹਾਡਾ ਬਹੁਤ ਧੰਨਵਾਦ ਕਲੇਰ ਸਾਹਿਬ ਤੁਹਾਡਾ ਬਹੁਤ ਧੰਨਵਾਦ ਮਾਲੀ ਸਾਹਿਬ ਤੁਹਾਡਾ ਬਹੁਤ ਧੰਨਵਾਦ ਡਿਸਕੁਆਲੀਫਿਕੇਸ਼ਨ ਹੋਵੇਗੀ ਜਾਂ ਨਹੀਂ ਹੋਵੇਗੀ ਸੁਖਪਾਲ ਸਿੰਘ ਖਹਿਰਾ ਦਾ ਅਸਤੀਫਾ ਵਾਪਸੀ ਹੋ ਚੁੱਕੀ ਹੈ ਕਾਨੂੰਨ ਅਧਿਕਾਰ ਦਿੰਦਾ ਹੈਗਾ ਪਰ ਇਸ ਸਭ ਦੇ ਵਿਚਾਲੇ ਸਵਾਲ ਇਹ ਹੈ ਕਿ ਭਵਿੱਖ ਦੀ ਗੋਦ ਵਿੱਚ ਕੀ ਹੈਗਾ 2022 ਦੇ ਲਈ ਇਹ ਸਭ ਕੁਝ ਹੋ ਰਿਹਾ ਕੀ ਆਮ ਆਦਮੀ ਪਾਰਟੀ ਸੁਖਪਾਲ ਸਿੰਘ ਖਹਿਰਾ ਨੂੰ ਵਾਪਸ ਲੈ ਸਕਦੀ ਹੈ ਹੋ ਸਕਦਾ ਕਿ ਕੋਈ ਸਹਿਮਤੀ ਬਣ ਜਾਵੇ ਕਿ PDA ਅਤੇ PEP ਦਾ ਜਿਹੜਾ ਭਵਿੱਖ ਸੀਗਾ ਉਹ ਖਤਮ ਹੋ ਚੁੱਕਿਆ ਕਿਉਂਕਿ ਜ਼ਿਮਨੀ ਚੋਣਾਂ ਦੇ ਵਿੱਚ PDA ਅਤੇ PEP ਦਾ ਜਿਹੜਾ ਭਵਿੱਖ ਹੈ ਉਹ ਤੁਸੀਂ ਸਾਰਿਆਂ ਨੇ ਦੇਖ ਲਿਆ ਹੈਗਾ ਕਿਤੇ ਉਹ ਅਲੱਗ ਲੜਦੇ ਪਏ ਹੈ ਕਿਤੇ ਇੱਕ ਦੂਜੇ ਦੇ ਵਿਰੁੱਧ ਹੋਕਾ ਦਿੰਦੇ ਪਏ ਹੈਗੇ ਆ ਇਸ ਸਾਰੀ ਸਿਆਸਤ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਕਿੱਥੇ ਖੜ੍ਹੇ ਹੈਗੇ ਅਤੇ ਖਹਿਰਾ ਦੀ ਸਿਆਸੀ ਖੇਡ ਹੈ ਜਿਹੜੀ
ਜਿਹੜੀ ਉਹ ਕਿਹਨੂੰ ਬੇਨਕਾਬ ਕਰਦੀ ਪਈ ਹੈ, ਕਿਤੇ ਸੁਖਪਾਲ ਸਿੰਘ ਖਹਿਰਾ ਖੁਦ ਬੇਨਕਾਬ ਹੋਇਆ ਜਾਂ ਇਹ ਸਾਰੀ ਸਿਆਸਤ ਆ ਜਿਹੜੀ ਪੋਲੀਟੀਕਲ ਸਿਸਟਮ ਹੈਗਾ ਉਹ ਬੇਨਕਾਬ ਹੋਇਆ। ਬਹੁਤ ਸਾਰੇ ਸਵਾਲ ਇਹੋ ਜਿਹੇ ਹੈਗੇ ਆ ਅਤੇ ਭਵਿੱਖ ਦੀ ਗੋਦ ਵਿੱਚ ਇਹ ਸਵਾਲਾਂ ਦੇ ਜਵਾਬ ਪਏ ਹੈਗੇ ਆ। ਸੁਖਪਾਲ ਸਿੰਘ ਖਹਿਰਾ ਦਾ ਹੁਣ ਜਿਹੜਾ ਸਿਆਸੀ ਭਵਿੱਖ ਹੈ ਜਿਹੜਾ ਉਹ ਇਸ ਸਿਆਸੀ ਖੇਡ ਦੇ ਵਿੱਚ ਕਿੱਥੇ ਪਿਆ ਹੈਗਾ, ਇਹ ਸਵਾਲ ਵੀ ਬਹੁਤ ਅਹਿਮ ਹੈਗਾ। ਬਹੁਤ ਧੰਨਵਾਦ।